ये अहमद सुल्तान मेरे लिए इंतहाई मुफीद आदमी है, मेरी जात के लिए, मेरी मेरी बात के लिए, मेरी जात के लिए इंतहाई मुफीद आदमी है। और ये पप्पू मलक भी, पप्पू मलक भी और अहमद सुल्तान भी, अगरचे इनमें थोड़ा फ़र्क है, वो तो ज़्यादा ही, अहमद सुल्तान बहुत ही आगे बढ़ो, लेकिन ये पप्पू मलक भी मेरे लिए मुफीद है। हर वो बंदा मेरे लिए मुफीद है जो मेरी बात को यहाँ मेरे मुंह पे वापस पलटाए, वापस मारे, मुझे कोई मसला नहीं है, मैं खुशी से उसका जवाब दूंगा। हाँ, जब मैं मिर्ज़ाई के साथ वहाँ उनके ग्रुप में बात करूँ, वो मुझे गुस्सा लगता है कि कोई मुसलमान खुद को शो करके वहाँ वो मेरे खिलाफ गवाही ना दे, क्योंकि वहाँ एक अदालत लगी होती है, वहाँ जज होती है, तो वहाँ मुझे तकलीफ होती है। यहाँ ये मेरी बात जितना वापस लौटाएंगे उतना मुझे मुफीद है, मैं उतना उसको खोल के बयान करूंगा। ये अहमद सुल्तान जितना मेरी बात को वापस पलटाएगा मुझे उतना ही फायदा होगा, मैं इसमें ये खैर का पहलू देखता हूँ। ये पप्पू मलिक को भी मैं कहता हूँ, जितना मैं उस तरह का बंदा ही नहीं हूं कि भाई ये इनके ऊपर फौरन मैं फतवा लगा दूं और इनके साथ बायकॉट कर दूं। पप्पू को मैंने ब्लॉक किया इसलिए किया था 2 दिन कि जब इसने वहां पर गुफ्तगू के दौरान इस तरह की हरकत की, मैंने कहा पप्पू ये रेड लाइन है मेरी कि जब हम वहां पर गुफ्तगू कर रहे हैं, लोग सुन रहे हैं, नीचे 80-90 बंदे सुन रहे हैं, 100 बंदा सुन रहा है, वो जज हैं, तुम जज के सामने एक गवाही दे रहे हो जो मेरे खिलाफ है, ये मेरे लिए नाकाबले बर्दाश्त है। अगर तुम मुसलमान हो तो मेरे खिलाफ वहां तुम गवाही नहीं दे सकते, यहां मेरी बात मेरे सामने बैठ के 20 बार पलटा के मेरे मुंह पे मारो, इतना मेरी बात। न्याणे खिडाओ पहला, न्याणे नु चुप करा जाओ तो फिर आ जाना, ए न्याणे चुको तो इन लोरी दवो पहला। मैं कह रहा हूं कि ये लोगों का, हमारे अपने मुसलमान भाइयों का अंदाज और है, मेरा थोड़ा मुख्तलिफ है। मैं समझता हूँ तुंदी बात दे मुखालिफ से ना घबरा आया काब, ये तो चलती है तुझे ऊंचा उड़ाने के लिए। जितनी आपको वो मुखालिफ हवा आएगी ना उतनी उसकी परवाज बुला, उतनी बात ज्यादा वाजे होगी। ये मेरी बात को रोकेंगे, मैं और वाजे बयान कर, वाजे करके बयान करूंगा, और रोकेंगे और उसकी वजाहत होगी और खुल के सामने आएगी। आ जा पप्पू, निकास हो गया थे, आके कर ला सवाल जरा करिए। इकबाल साहब आए शायद, इन्होंने कोई बात करनी। आमिर भाई गाना है, देखो गाना है, देखो उन्हें समझ नहीं आई, उन्हें समझ नहीं आई। सी आंखें है टोनी साहब, आंखें है टोनी साहब, आंखें है जे असि उन्हें दी मिर्ज़ा साहब जी की बीवी का जिक्र कर रहे हैं, अदब ना करिए, ठीक है, अगर बदतमीजी ना करिए, इहदे च की मज़ाका की है? मजाका है वे, वो कहंदे कि जिस तरह तुसी अपनी उम्मुल मोमिनीन वास्ते समझदे हो ऐसे तरह तुसी साडी उम्मुल मोमिनीन वास्ते लफज ਤੁਸੀਂ ਇਖਤਿਆਰ ਕਰਨਾ ਨੇ। ਹਾਂ ਅਸੀਂ ਤੇ ਨਹੀਂ ਕਰ ਸਕਦੇ ਭਾਈ, ਸਾਡੀ ਉਮਰ ਮੋਮਿਨੀਨ, ਅਸੀਂ ਉਹਨਾਂ ਦੀ ਸਾਡੀ ਉਮਰ ਮੋਮਿਨੀਨ, ਅਸੀਂ ਉਹਨਾਂ ਨੂੰ ਨਹੀਂ ਨਾ ਕਹਿ ਸਕਦੇ, ਤੁਹਾਡੇ ਗੱਲ ਠੀਕ ਹੈ ਨਾ, ਅਸੀਂ ਲੇਕਿਨ ਇੱਜ਼ਤ ਦਾ ਰਿਸਪੈਕਟ, ਇੱਜ਼ਤ ਅਸੀਂ ਬਦਮੀਜ਼ੀ ਨਾਲ ਤੁਸੀਂ ਬੁਲਾ ਸਕਦੇ ਜੀ। ਨਹੀਂ ਨਹੀਂ ਅਸੀਂ ਕੋਈ ਗਾਲ ਕੱਢੀ, ਕਦੇ ਮੈਂ ਗਾਲ ਕੱਢੀ ਅੱਜ ਤਾਈਂ ਮੇਰੇ ਮੂੰਹ ਚ ਗਾਲ ਸੁਣੀ ਉਹਨਾਂ ਦੀ? ਨਹੀਂ ਨਹੀਂ ਗਾਲ ਮੈਂ ਤਾਂ ਨਹੀਂ, ਮੈਂ ਤੋਬਾ, ਮੈਂ ਤਾਂ ਨਹੀਂ ਸੁਣੀ। ਤੇ ਫਿਰ ਅਸੀਂ ਉਹਨਾਂ ਦਾ ਐਜ਼ ਏ ਹਿਊਮਨ ਜੋ ਜਿਹੜਾ ਰਿਸਪੈਕਟ, ਹਿਊਮਨ ਰਿਸਪੈਕਟ, ਉਹਦੇ ਵਾਸਤੇ ਤੇ ਅਸੀਂ ਉਹਨਾਂ ਨੂੰ ਉਹਨਾਂ ਦਾ ਇਸਤਿਹਕਾਕ ਸਮਝਦੇ ਹਾਂ ਕਿ ਅਸੀਂ ਉਹਨਾਂ ਨੂੰ ਐਜ਼ ਏ ਇਨਸਾਨੀ ਹਮਦਰਦੀ ਦੇ, ਜੋ ਇੱਕ ਔਰਤ ਦਾ ਹੱਕ ਹੈ। ਲੇਕਿਨ ਜੇ ਦਰਜਾ ਸਮਝੋ ਜਾਂ ਇੱਜ਼ਤ ਸਮਝੋ ਜਾਂ ਮਰਤਬਾ ਉਂਝ ਦਾ ਸਮਝੋ ਜਿਸ ਤਰ੍ਹਾਂ ਦਾ ਅਸੀਂ ਉਮਰ ਮੋਮਿਨੀਨ ਦਾ ਸਮਝਦੇ ਹਾਂ, ਉਹ ਸਾਡੇ ਕੋਲ ਮੁਮਕਿਨ ਨਹੀਂ ਹੈ। ਸਾਡੀਆਂ ਮਾਵਾਂ ਮਸਜਿਦ ਨਬਵੀ 'ਚੋਂ ਨਿਕਲ ਕੇ ਆਉਂਦੀਆਂ ਸਨ, ਨਮਾਜ਼ ਪੜ੍ਹ ਕੇ ਉਹਨਾਂ ਦੇ ਪੱਲੂ ਦੀਵਾਰਾਂ ਨਾਲ ਅਟਕ ਰਹੇ ਹੁੰਦੇ ਸੀ, ਦੀਵਾਰਾਂ ਨਾਲ ਲੱਗ ਕੇ ਚੱਲਦੀਆਂ ਸੀ ਸਾਡੀਆਂ ਮੋਮਨਾਂ ਦੀਆਂ ਮਾਵਾਂ, ਨਮਾਜ਼ ਪੜ੍ਹ ਕੇ ਮਸਜਿਦ ਨਬਵੀ 'ਚੋਂ ਨਿਕਲਦੀਆਂ ਸਨ ਤੇ ਉਹਨਾਂ ਦੇ ਚਾਦਰਾਂ ਦੇ ਪੱਲੂ ਦੀਵਾਰਾਂ ਨਾਲ ਅਟਕ ਰਹੇ ਹੁੰਦੇ ਸੀ। ਇਹਨਾਂ ਦੀ ਉਮਰ ਮੋਮਿਨੀਨ ਜਿਹਨੂੰ ਇਹ ਕਹਿੰਦੇ ਨੇ, ਉਹਨਾਂ ਦਾ ਮੰਜਾ ਉੱਥੇ ਰਬਵੇ ਚੌਕ 'ਚ ਹੁੰਦਾ ਸੀ, ਆਉਂਦਾ ਜਾਂਦਾ ਬੰਦਾ ਉਹਨਾਂ ਦੇ ਪੈਰਾਂ 'ਤੇ ਤੇਲ ਮਾਰਦਾ ਸੀ ਤੇ ਉਹਨਾਂ ਕੋਲੋਂ ਨਜ਼ਰੋਂ ਨਿਆਜ਼ ਲੈਂਦੇ ਸਨ। ਲਿਹਾਜ਼ਾ ਉਹ ਮਰਤਬਾ, ਉਹ ਇੱਜ਼ਤ ਨਹੀਂ ਦਿੱਤੀ ਜਾ ਸਕਦੀ। ਹਾਂ ਜਿਹੜਾ ਹਿਊਮਨ ਰਿਸਪੈਕਟ ਉਹ ਅਸੀਂ ਉਹਨਾਂ ਨੂੰ ਉਹਨਾਂ ਦਾ ਇਸਤਿਹਕਾਕ ਸਮਝਦੇ, ਉਹਦੇ 'ਚ ਕੋਈ ਐਸੀ ਮਜ਼ਾਕਾ ਨਹੀਂ। ਮੈਂ ਕਦੋਂ ਗਾਲ ਕੱਢੀ ਉਹਨਾਂ ਨੂੰ ਕਿ ਫਲਾਂਟਿੰਗ ਕਰੀਏ? ਇਸ ਤਰ੍ਹਾਂ ਦੀ ਤਾਂ ਕੋਈ ਗੱਲ ਹੈ ਨਹੀਂ ਸ਼ਤਾ ਦੇ। ਹੁਣ ਰਾਣਾ ਸਾਹਿਬ ਆ ਗਏ, ਹੁਣ ਆਪਣੇ ਪਾ ਲਿਆ ਉੱਤੇ ਜੈਕਟ ਸ਼ੈਕਟ ਪਾ ਲਿਆ ਤੇ ਹੈਲਮਟ ਪਾ ਲਿਆ, ਰਾਣਾ ਸਾਹਿਬ ਗੁੱਸੇ 'ਚ ਆਏ ਨਹੀਂ। ਠੀਕ ਹੈ ਠੀਕ ਹੈ, ਤੁਹਾਡੇ ਕੋਲ ਤੇ ਫਜਰ ਦੀ ਹੋਣੀ ਚਾਹੀਦੀ, ਇੱਥੇ ਮਗਰਬ ਦੀ ਹੋ ਰਹੀ ਪਾਕਿਸਤਾਨ ਦੇ, ਤੁਹਾਡੇ ਕੋਲ ਤੇ ਉੱਥੇ ਮੇਰੇ ਹਾਲੇ ਸੁਬਾਹ ਹੋਣੀ ਹੈ। ਪੱਪੂ ਜਿੰਨਾ ਮੇਰੀ ਗੱਲ ਪਲਟਾਏਗਾ ਉਨਾ ਹੀ ਫਾਇਦਾ ਹੋਏਗਾ ਨਾ। ਪੱਪੂ ਨੂੰ ਆਖੋ ਮੇਰੀ ਗੱਲ ਇੱਥੇ ਪਲਟਾ, ਇੱਥੇ ਜਿੰਨੀ ਮਰਜ਼ੀ ਪਲਟਾ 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 ਕੇ ਲਿਆ ਉਹਨੂੰ।
ਮੈਂ ਤੁਸੀਂ ਸਹੀ ਗੱਲ ਲੱਗਦੀ ਨੇ ਮੈਂ ਐਗਰੀ ਕਰਨਾ ਚਾਹਤਾ ਕਲਾ ਜ਼ਿਆਦਾ ਤੋਂ ਹੋਵੇ ਤੇ ਕੋਈ ਅਰਜ਼ ਕਰ ਸਕਣਾ ਮੈਂ ਅਰਜ਼ ਕਰ ਸਕਣਾ ਜੀ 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 ਰਾਣਾ ਸਾਹਿਬ ਮਾਈਕ ਫਰੀ ਤੁਹਾਡੇ ਲਈ ਅਰਜ਼ ਇਹ ਕਿ ਜਿਹੜੇ ਪੱਪੂ ਸਾਹਿਬ ਨੇ ਇਹਨਾਂ ਨੂੰ ਦੌਰਾ ਪੈ ਰਿਹਾ ਇਸ ਵੇਲੇ ਇਹਨਾਂ ਨੂੰ ਦੌਰਾ ਪੈ ਰਿਹਾ ਵਾ ਕਿ ਇਹਨਾਂ ਨੇ ਕੋਈ ਨਾ ਕੋਈ ਹਰਕਤ ਇਹੋ ਜਿਹੀ ਕਰ ਰਹੀ ਹੁੰਦੀ ਕਿ ਜਿਹਦੇ ਵਿੱਚ ਨਾ ਬੰਦਾ ਜਿਸ ਤਰ੍ਹਾਂ ਤੁਸੀਂ ਹੁਣ ਮਤਲਬ ਮੁਹੱਬਤ ਨਾਲ ਨੂੰ ਸਾਰਾ ਕੁਛ ਸਮਝਾ ਦਿੱਤਾ ਇਹ ਨਾਲ ਰਹਿ ਕੇ ਮੈਨੂੰ ਇਹ ਨਹੀਂ ਪਤਾ ਹੈਗਾ ਕਿ ਵੀ ਅਸੀਂ ਤੇ ਜਿਹੜੀ ਕੋਈ ਵੀ ਖਾਤੂਨ ਹੁੰਦੀ ਉਹਦੀ ਰਿਸਪੈਕਟ ਕਰਦੇ ਹਾਂ ਮਤਲਬ ਸਾਡਾ ਅਸੀਂ ਤੋਂ ਮੁਰਾਦ ਅਰਜ਼ੇ ਕਰ ਰਹੇ ਹਾਂ ਤੁਹਾਡੇ ਸਾਰਿਆਂ ਦੀ ਗਰੁੱਪ ਦੀ ਗੱਲ ਕਰ ਰਿਹਾ ਵਾਂ ਜਿਹੜੇ ਤੁਸੀਂ ਲੋਕ ਹੋ ਐਜ਼ ਏ ਹਿਊਮਨ ਬੀਨ ਅਸੀਂ ਸਾਰਿਆਂ ਦੀ ਰਿਸਪੈਕਟ ਕਰਦੇ ਹਾਂ ਭਾਵੇਂ ਜਿਹੜਾ ਮਰਜ਼ੀ ਹੋਵੇ ਲੇਕਿਨ ਜਿਹੜਾ ਬੰਦਾ ਆਪਣੇ ਆਪ ਨੂੰ ਇਹ ਕਹੇ ਜੀ ਕਿ ਸਾਡੀਆਂ ਮਹਾਤਲ ਮੋਮੇ ਨਹੀਂ ਨੇ ਅਤੇ ਉਹ ਫਿਰ ਉਹ ਮਤਲਬ ਇਸੇ ਕਾਬਲ ਹੈ ਨਾ ਕਿ ਉਹਨਾਂ ਨੂੰ ਜ਼ਲੀਲ ਉਹ ਖੁਆਰ ਕੀਤਾ ਜਾਵੇ ਜਿਹੜੇ ਕਿ ਉਹਨਾਂ ਦੀ ਕਿਤਾਬਾਂ 'ਚ ਉਹਨਾਂ ਨੇ ਖੁਦ ਆਪਣੇ ਆਪ ਨੂੰ ਕੀਤਾ ਅਤੇ ਉਹਨਾਂ ਨੂੰ ਵੀ ਕਰਵਾਇਆ ਵਾ ਅਤੇ ਪੱਪੂ ਦੀ ਜਿਹੜੀ ਨਾ ਉਹਨੂੰ ਮੇਰਾ ਖਿਆਲ ਹੈ ਉਹਨੇ ਫੀਮ ਖਾਧੀ ਹੋਈ ਹੈ ਉਹਨੂੰ ਕੁਛ ਅਰਸੇ ਬਾਅਦ ਚਮੂਣੇ ਲੜਨੇ ਸ਼ੁਰੂ ਹੋ ਜਾਂਦੇ ਨੇ ਉਹ ਬਾਤ ਨਹੀਂ ਆਉਂਦੀ ਪਤਾ ਨਹੀਂ ਇਹਦੇ 'ਚ ਕੀ ਪ੍ਰੋਬਲਮ ਹੈ ਬੋਲ ਕੇ ਤੇਰਾ ਪਤਾ ਚੱਲੇ ਕਿਸੇ ਟਾਈਮ ਮੈਂ ਸ਼ੱਕ ਪਾ ਹੜਦਾ ਬੰਦੇ ਨੂੰ ਕਿ ਆ ਕਾਦਿਆਂ ਨੇ ਤੁਸੀਂ ਵੀ ਬੋਲਦੇ ਹੋ ਤੁਹਾਡੇ ਤੇ ਵੀ ਬੜੇ ਬੜੇ ਸ਼ੱਕ ਪੈਂਦੇ ਨੇ ਲੇਕਿਨ ਬੰਦਾ ਕੁਝ ਕਹਿੰਦਾ ਨਹੀਂ ਜਿਦਾ ਕੱਲਾ ਮੇਰੇ ਬੱਚੇ ਤੇਰਾ ਮਸਲਾ ਹੈਗਾ ਕਿ ਮੈਂ ਬਸ ਬਕਵਾਸ ਕਰਾਂ ਅਮਰ ਬਾਈ ਮੈਨੂੰ ਕਾਦਿਆਂ ਨੀ ਕਹਿੰਦਾ ਪਿਆ ਮੈਂ ਕਿਹਾ ਇੰਜ ਲੱਗਦਾ ਵੇ ਠੀਕ ਹੈ ਨਾ ਕਿਤੇ ਮੇਰਾ ਗਲਤ ਲਫ਼ਜ਼ ਨਾ ਲੈ ਲਈਏ ਨਹੀਂ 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 ਇੱਥੇ ਫਤਵਾ ਸਾਜ਼ੀ ਦੀ ਗੁੰਜਾਇਸ਼ ਨਹੀਂ ਇੱਥੇ ਕਿਸੇ ਦਾ ਕੋਈ ਫਤਵਾ ਨਹੀਂ ਹੁੰਦਾ ਜੋ ਕਿਸੇ ਦਾ ਕੀਤਾ ਹੈ ਉਹਦੇ ਨਾਲ ਹੈ ਸਾਨੂੰ ਉਹਦੀ ਕੋਈ ਅਸੀਂ ਫਤਵਾ ਨਹੀਂ ਲਗਾ ਰਹੇ ਮੈਂ ਇੱਕ ਵੈਸੇ ਗੱਲ ਕਰ ਰਿਹਾ ਉਹਦੀ ਹਰਕਤਾਂ ਨੂੰ ਵੈਸੇ ਲੱਗਦਾ ਮੈਂ ਨਹੀਂ ਕਿਹਾ ਕਿ ਹੈ ਉਹ ਹੋਵੇ ਹਮੇਸ਼ਾ ਦੇਖੋ ਇਹੋ ਜਿਹਾ ਬੋਲੋ ਪੱਪੂ ਇਹੋ ਜਿਹਾ ਬੋਲੋ ਕਿਸੇ ਨੂੰ ਸ਼ੱਕ ਪਵੇ ਹੀ ਨਾ ਇਹੋ ਜਿਹਾ ਬੋਲੋ ਕਿ ਦੁਸ਼ਮਣ ਵੀ ਤੁਹਾਡੀ ਤਾਰੀਫ ਕਰੇ ਦੁਸ਼ਮਣ ਵੀ ਤੁਹਾਡੀ ਤਾਰੀਫ ਕਰੇ ਠੀਕ ਹੈ ਉਹ ਸਾਨੂੰ ਤਾਰੀਫ ਨਹੀਂ ਚਾਹੀਦੀ ਸਾਨੂੰ ਸਿਰਫ ਅੱਲਾਹ ਔਰ ਅੱਲਾਹ ਦੇ ਰਸੂਲ ਦੀ ਜਿਹੜੀ ਮੁਹੱਬਤ ਔਰ ਉਹਨਾਂ ਦੇ ਨਾਲ ਜਿਹੜੀ ਜ਼ਿਆਦਤੀ ਕਰਦੇ ਕਰਨ ਦੀ ਕੋਸ਼ਿਸ਼ ਕਰਦੇ ਨੇ ਉਹਨਾਂ ਦੇ ਨਾਵਾਂ ਦੇ ਨਾਲ ਸਾਨੂੰ ਉਹਦਾ ਤਹਫ਼ੁਜ਼ ਚਾਹੀਦਾ ਤੇ ਅਲਹਮਦੁਲਿਲਾ ਮੈਂ ਕਲੇਮ ਕਰਨਾ ਮੈਂ ਤੁਹਾਡੇ ਨਾਲ ਬਿਹਤਰ ਤਹਫ਼ੁਜ਼ ਮੈਂ ਪਿਆ ਕਰਨਾ ਨਹੀਂ ਤੁਸੀਂ ਕੀ ਮੇਰੇ ਇਸ ਗੱਲ ਦਾ ਕੀ ਇਲਾਜ ਹੈ ਤੁਹਾਡੇ ਕੋਲ ਰਾਣਾ ਸਾਹਿਬ ਛੱਡੋ ਯਾਰ ਮੈਂ ਨਹੀਂ ਜਦੋਂ ਵੀ ਕੋਈ ਇਹੋ ਜਿਹਾ ਮੌਕਾ ਆਉਂਦਾ ਤੂੰ ਉਹਨਾਂ ਦੇ ਪਿੱਛੇ ਬੱਲਾ ਕੇ ਤਾੜੀ ਮਾਰਦਾ ਜਦੋਂ ਤਾੜੀ ਮਾਰ ਉਹ ਯਾਰ ਕੱਲ ਉੱਥੇ ਅਲੀਮ ਦੀ ਬਰਾੜ 'ਚ 80 ਬੰਦਾ ਬੈਠਾ ਸੀ ਮੈਂ ਯਾਰਕਰ ਮਾਰਿਆ ਜੇ ਤਿੰਨੋਂ ਵਿਕਟਾਂ ਗਿਰ ਗਈਆਂ ਸਨ ਉਹ ਤੁਹਾਨੂੰ ਨਹੀਂ ਯਾਦ ਉੱਥੇ ਕਿੱਥੇ ਸਮਾ ਰਹੇ ਸੋ ਤੁਸੀਂ ਨਹੀਂ ਨਹੀਂ ਅਸੀਂ ਨਹੀਂ ਸਾਂ ਉੱਥੇ ਅਸੀਂ ਹਾਂ ਤੇ ਨਹੀਂ ਸਾਂ ਤਾਂ ਤੁਹਾਨੂੰ ਨਹੀਂ ਪਤਾ ਤੇ ਪੁੱਛੀ ਦਾ ਯਾਰ ਪੱਪੂ ਦੀ ਕਾਰਗਰਦਗੀ ਕੀ ਹੈ ਉਹ ਗੱਲ ਸੁਣ ਜ਼ਰੂਰੀ ਨਹੀਂ ਕਿ ਤੇਰੇ ਪਿੱਛੇ ਪਿੱਛੇ ਫਰੀਏ ਤੂੰ ਐਡਾ ਵੱਡਾ ਆਲਮ ਨਹੀਂ ਐਡਾ ਵੱਡਾ ਤੂੰ ਆਮਰ ਨਜ਼ੀਰ ਨਹੀਂ ਤੂੰ ਆਮਰ ਨਜ਼ੀਰ ਨਹੀਂ ਰਾਣਾ ਜੀ ਤੁਸੀਂ ਫਿਰ ਗੱਲ ਤੁਸੀਂ ਗੰਦ ਕਰ ਸਕੀਏ ਕਤਲੋ ਗਰ ਦੀ ਗੱਲ ਕਰਦਾ ਔਰ ਅੱਜ ਤੱਕ ਮੈਂ ਤਾਂ ਕੀ ਸੁਣੀ ਇਹ ਗੱਲ ਸਹੀ ਪੱਪੂ ਪੱਪੂ ਬੰਦਾ ਬਣ ਜਾ ਤੇਰੇ ਅੱਬਾ ਜੀ ਦੀ ਉਮਰ ਦੇ ਨਹੀਂ ਰਾਣਾ ਸਾਹਿਬ ਬੰਦਾ ਬਣ ਜਾ ਤੇਰੇ ਸਭ ਤੋਂ ਵੱਡੀ ਚੀਜ਼ ਹੈ
ਨਬੀ ਅਲੈਹਿ ਸਲਾਤੁ ਵਸਲਾਮ ਨੇ ਫਰਮਾਇਆ ਜਿਹੜਾ ਵੱਡਿਆਂ ਨਾਲ ਪਿਆਰ ਨਹੀਂ ਵੱਡਿਆਂ ਨਾਲ ਵੱਡਿਆਂ ਦਾ ਇਤਰਾਮ ਨਹੀਂ ਕਰਦਾ ਛੋਟਿਆਂ ਨਾਲ ਪਿਆਰ ਨਹੀਂ ਕਰਦਾ ਸਾਡੇ 'ਚੋਂ ਹੈ ਹੀ ਨਹੀਂ। ਇਸ ਤਰ੍ਹਾਂ ਨਾ ਕਰੋ, ਇਹ ਇਹਨਾਂ ਗੱਲਾਂ ਨੂੰ ਇੰਨਾ ਨਹੀਂ ਝੂਲ ਦੇਣਾ। ਉਹ ਬਜ਼ੁਰਗ ਨੇ ਰਾਣਾ ਸਾਹਿਬ ਜੇ ਉਹ ਗੁੱਸੇ 'ਚ ਕੋਈ ਗੱਲ ਕਰਨ ਤਾਂ ਪੱਪੂ ਤੂੰ ਤਾਂ ਚੰਗਾ ਭਲਾ ਬਰਦਾਸ਼ਤ ਕਰ ਲੈਂਦਾ ਯਾਰ। ਐਕਸਟ੍ਰੀਮਿਸਟ ਮਾਜ਼ਰ ਚਾਹੁੰਦਾ, ਮੈਂ ਥੋੜ੍ਹਾ ਜਿਹਾ ਮੇਰੇ ਵਾਸਤੇ ਮੀਟਰ ਘੁੰਮਿਆ ਹੋਇਆ, ਮੈਂ ਕਾਫੀ ਕੰਮ ਕੀਤੇ ਨੇ ਅੱਜ ਤੇ ਮੈਨੂੰ ਥੋੜਾ ਮੈਂ ਥੱਕੇ ਆ। ਚਾਹ ਤਾਂ ਚਾਹ ਕੇ ਜਾ ਮੀਟਰ ਕੋ ਮੈਂ ਦੋ ਬੱਚੇ ਮਰਦਾਂ ਦੀ ਬਰਾਤ ਤੇ ਜਾ। ਕੋਈ ਤੇਰੇ ਪਿਓ ਨੂੰ ਇੰਨੀ ਕਹਿ ਦੇ ਕਿ ਖੁਸਰੇ ਹਾਲ ਕਰਦਾ ਪਏ ਤੇ ਬਾਅਦ ਫਿਰ ਮਾਫੀ ਮੰਗਦੇ ਤੇ ਫਿਰ ਕੀ ਕਰੇ ਨਾ। ਮੀਟਰ ਘੁੰਮਿਆ ਆਪਸ ਨੀ ਲੜੀਦਾ ਆਪਣੇ ਮੁਸਲਮਾਨ ਭਰਾਵਾਂ ਨਾਲ ਤੇ ਨੀ ਨਾ ਝਗੜਾ ਕਰੀਦਾ ਜੇ ਮੀਟਰ ਘੁੰਮਿਆ ਹੋਵੇ ਤੇ ਬਾਹਰ ਲੜੀਦਾ। ਥੋੜੀ ਦੇਰ ਮੇਹਰਬਾਨੀ ਤੁਹਾਡੀ ਸਰ, ਅੱਲਾ ਲੈ ਜੇ ਤੈਨੂੰ ਸੁਣ ਮੈਂ ਰਿਹਾ ਸਾ ਤੇ ਪੱਪੂ ਗੁੱਸੇ ਦੇ ਵਿੱਚ ਬਣ ਜਾਂਦਾ ਹਾਲਾਤ ਸਬਦ ਰੰਗ ਦਾ। ਨਹੀਂ ਪੱਪੂ ਨੂੰ ਗੁੱਸਾ ਕਿਸੇ ਹੋਰ ਗੱਲ ਦਾ ਵੇ ਥੋੜਾ ਵੱਡਿਆਂ ਨੂੰ ਵੀ ਚਾਹੀਦਾ ਕਿ ਪਿਆਰ ਮੁਹੱਬਤ ਨਾਲ ਬੱਚਿਆਂ ਨਾਲ ਪੇਸ਼ ਆਉਣ ਤੇ ਬੱਚਿਆਂ ਜਿਹੜਾ ਇੱਜ਼ਤ ਦਾ ਇਤਰਾਮ ਵੱਡਿਆਂ ਨਾਲ ਪੇਸ਼ ਆਉਣ। ਭਾਈ ਅਮਰ ਹੋਏ ਤੁਹਾਡੇ ਪਹਿਲਾਂ ਗੱਲ ਕੀਤੀ ਹੈ ਆਪਣਾ ਲੋਚਣ ਜ਼ਰੂਰ ਕਰਨਾ ਹੁੰਦਾ। ਬਾਕੀ ਮੈਨੂੰ ਕੋਈ ਦੁੱਖ ਨੀ, ਮੈਨੂੰ ਜੋ ਮਰਜ਼ੀ ਆਖਿਆ ਭਾਈ ਛੱਡੋ ਅਮਰ ਭਾਈ, ਜਿਹੜੇ ਏਜੰਟ ਫੜੇ ਗਏ ਨੇ ਉਹਨਾਂ ਦੇ ਪੇਮੈਂਟ ਦੇ ਕਲੇਮ ਕਰਨਾ ਕਿ ਕੋਈ ਨਹੀਂ ਕਰਨਾ? ਨਹੀਂ ਬਸ ਫਿਰ ਕੋਈ ਹੋਣਾ ਆਪਣਾ ਆਉਂਦਾ ਕੁਝ ਨਜਬ ਭਾਈ ਤੁਹਾਨੂੰ ਗੱਲ ਇਹ ਅੱਲਾ ਲੋ ਜਿਹੜਾ ਨਾ ਕੱਲ ਜਿਹੜੀ ਪਕੜ ਹੋਈ ਹੈ ਨਾ, ਇਹ ਦੋਵਾਂ ਤਿੰਨਾਂ ਪਾਸੇ ਦੀ ਇਕੱਠੀ ਪਕੜ ਹੋਈ ਹੈ। ਇਹ ਜਿਹੜੇ ਬੰਦੇ ਕੱਲ ਅਲੀਮ ਸਾਹਿਬ ਦੇ ਖਿਲਾਫ਼ ਬੋਲਦੇ ਪਏ ਸਨ ਨਾ, ਇਹ ਪਰਸੋਂ ਜਾ ਕੇ ਫੁਰਕਾਨ ਦੇ ਕੋਲ ਬਹਿ ਕੇ ਤੇ ਰਸੂਲੁੱਲਾਹ ਸੱਲਮ ਦੀ ਜਿਹੜੀ ਤੋਹੀਨ ਕਰਦੇ ਪਏ ਸਨ ਨਾ, ਇਹ ਉਹ ਬੰਦੇ ਸਨ ਤੇ ਇੱਥੇ ਵੀ ਕੁਝ ਬੰਦਿਆਂ ਨੇ ਹਜ਼ਰਤ ਇਮਾਮ ਹੁਸੈਨ ਸੱਲਮ ਦੇ ਬਾਰੇ ਚ ਕੁਝ ਕਿਹਾ ਤੇ ਉਹਨਾਂ ਨੇ ਆਪਣੇ ਲਤੀਫ ਬਾਦਸ਼ਾਹ ਨੂੰ ਜਿਹੜਾ ਨਾ ਜੀ ਉਹ ਪ੍ਰਿੰਸ ਲਤੀਫ਼ ਨੂੰ ਉੱਚਾ ਦੱਸਿਆ ਤੇ ਅੱਲਾਹ ਤਾਲਾ ਨੇ ਦੋ ਦਿਨਾਂ ਦੇ ਵਿੱਚ ਨਿਤਾਰਾ ਕਰ ਲਿਆ ਆਪਸ ਚ ਤਰਬਾ ਚੜ ਗਿਆ ਕੀ ਲਾਦ ਨੇ ਰੋਂਦੇ ਪਿੰਡ ਰਹਿ ਗਿਆ ਫਿਰ ਤੇ ਪੈਸੇ ਵਾਸਤੇ ਕਹਿੰਦਾ ਕੁਝ ਕੁਝ ਕੰਮ ਹੀ ਰਹਿੰਦਾ ਅੱਲਾਹ ਆਪਣੇ ਹੱਥ ਹੀ ਨਾ ਲਵੇ ਤੇ ਦਿਖਾ ਛੱਡਦਾ ਕਿ ਤੁਸੀਂ ਆਪਸ ਵਿੱਚ ਕੀ ਹੋ। ਬਹੁਤ ਅੱਛੀ ਬਹੁਤ ਅੱਛੀ। ਇਹ ਕੋਈ ਰੱਬ ਦੀ ਮਾਰ ਵੀ ਬੰਦਿਆਂ ਨੂੰ ਪੈਂਦੀ ਹੈ, ਅਸਮਾਨੀ ਮਾਰ ਵੀ ਹੁੰਦੀ ਹੈ, ਉਹਦੇ 'ਤੇ ਵੀ ਮਾਣ ਰੱਖੋ ਕਿ ਜਿੱਥੇ ਤੁਸੀਂ ਕੁਝ ਨਹੀਂ ਕਰ ਸਕਦੇ ਨਾ, ਤੁਸੀਂ ਉੱਥੇ ਅੱਲਾਹ ਦੇ ਹਵਾਲੇ ਮਾਮਲਾ ਕਰ ਦਿਓ ਅਤੇ ਆਖੋ ਯਾ ਅੱਲਾਹ ਹੁਣ ਤੂੰ ਜਾਣ ਅਤੇ ਤੇਰੀ ਮਖਲੂਕ ਜਾਣੇ,
तू अजाब देना चाहे तू गिरफ्तार करना चाहे तू इन्हां दी जबान नूं लोहे दा लगाम पहनाना चाहे तो तू कादर है ते जे तू इन्हां नूं बेलगाम रखे ते तावी तू मालिक उल मुल्क तेरे निजाम च कोई मुदाखलत नहीं कर सकता। असी जो कर सकते सां असी इन्ना ही कर सकते सां कि जिथे साडा हथ पैंदा सी उत्थे उहदे सामने खलो के उहदी जबान नूं लगाम दईए। जिथे वह अपने घर बह के गालां कढ़दा तेरे नबी नूं तेरे महबूब नूं ते याला हुण तू जाण तेरे नबी दी इस्मत जाने असीं कुछ नहीं कर सकते। फिर वेखो अल्लाह उहदा कैसे बदला लैंदा बेहतरीन बदला लैंदा जिस तरह का वह बदला लैंदा है मैं ते अपनी अखां नाल वेख्या इंज दा कोई बंदा सोच भी नहीं सकदा तसव्वुर भी नहीं कर सकदा। अमर भाई असि ते वेख्या लेकिन जिन्हां कीता वे उन्हां नूं कोई एहसास नहीं होया इस गल दा। ए मलक पलक वास्ते लीम वास्ते ते जिहड़े बाकी जरतज मरतज जिन्ने भी बैठे ना इस सारे सबक है कि इन्हां नूं नजर नहीं आंदा कि असीं जो कम कर रहे साडे सामने आंदे ने जां इन्हां दे कहंदे सन पर ए बस गाफिल ने इन्हां नूं इस गल दा एहसास ही कोई नहीं। अल्लाह इन्हां ते हालत रहम करे। बस आंदे ने ना रब डांगी वांगी ना मारदा ही रब मत कवली कर मारदा। जिस वेले बदबख्ती जिहड़ी है ना वो वेड़े अत्ता याद बह जाए ना आके ते बंदे दी मत ऐसी मार कर दी है कि बंदा नफे नु नुकसान ते नुकसान नु नफा समझदा फायदे नु नुकसान समझदा नुकसान नु अपना फायदा समझदा। इन्हां मरदाइयां दी हुण हो गई वो पोजिशन इन्हां दी मत रब ने मार छड़ी है। ये समझदे ने कि असी फायदे च जा रहे हैं हालांकि हर गुजरन वाले दिन नाल अपनी नफरत इजाफा कर रहे ने अपने वास्ते जमीन तंग कर रहे ने। लेकिन ऐसी बेवकूफ कौम है बदबख्त कौम है जे आ चार कोडियां आ गई ने बाहर यूके आ गया कोई जर्मनी आ गया ओ खलोंदी नहीं पिया जनाब वो आंदे ने पे तरक्की पे तरक्की हो गई तरक्की पे तरक्की हो गई। तुसीं देख नहीं कौम नूं खुदा ने साडी कौम नूं तरक्की दित्ती है की होया है असीं बाहर चार कौड़ियां कमा लिया ने आके उत्थे यूके दे पाउंड कमा लेने चार डालर कमा लेने वो तुहाडे जिड्डी ते गुलाम आना जिंदगी जानवर वाली जिंदगी मेरे ख्याल इस दुनिया के उत्ते किसी कौम की है ही नहीं जिहड़ी तुसीं जिंदगी गुजार वाले ए केड़ा दौर है कि जो तुसीं कमाओ उहदे चों इन्ने परसेंट असीं उहनां नूं देणा है। मैं हुण मोबाइल ते मैसेज आया सी 800-900 यूरो बिल कट्टण होया मेरा ऐतकी 900 यूरो कलंज की पीड़ पई है मैं 900 यूरो का डायरैक्ट ही टीका ऐतकी लग गया बिल बहुत ज़्यादा ठंड ठुंड से चलो गैस शैस का तो बिजली का ना ज़्यादा ही कोई एग्जैजरेशन को ज़्यादा ही हो गई ऐतकी। मतलब कि हर बंदा जिहड़ा वो अपने सिस्टम नाल एक लिमिट तक चलता जिहड़े बंदे दे उत्ते बोझ है दिमाग दे उत्ते कि मैं 200-300 हर महीने देना है कैसी उहदी जिंदगी है वो तो इंज जिवें जींदिया ही मरिया पिया है आजाद कैदी जींदा भी है लेकिन ये की होया बार अल्लाह इन्होंने हदायत दे हदायत इन्होंने नसीबों चो है नहीं क्योंकि इन्हों ये भी समझ नहीं पी आती कि असी केड़ी राह ते जा रहे हैं। बिल्कुल एक जुबान नाल कहंदे ने एक जुबान नाल कहंदे ने असी नबी पाक नूं मनने आ असी उन्हां दी नबूवत ते ईमान ले असी उन्हां नूं खातम नबीयीन मनने आ नाल ही कहंदे ने मिर्ज़ा कादियानी भी साडा नबी है ते मिर्ज़े कादियानी दे दफा दी खातर सानूं राजपाल दी किताब भी पढ़नी पई ते असी पढ़ के वह गालां दोहरावांगे लोगों के सामने दरा दरा के लोगों सुना दे कि वेखो इमाम उल अंबिया राजपाल ने यह गाल कढ़ी वह गाल कढ़ी ए पौंकिया वह पौंकिया गालां दरा दरा के असी लोगों मिर्ज़ा कादियानी का दफा करेंगे। आप इतों तुम हिसाब लाओ कि किस रस्ते ते जा रहे हैं किधर नूं जा रहे हैं। ये एक इनकार चंगा कि इकरार चंगा इस इकरार नाल तो इनकार चंगा। हाँ जी कौन गल करना चाहता है जी जी आमिर भाई की हाल है अल्हम्दुलिल्लाह अल्लाह का करम।
यार मैं आख्या हूं, मैं कमेंट कर रहा हूं ते भाई आना जरा बड़ी गल करे, जदो जिदे जाने ना हूं तो यार फतवे ही लग रहे साडे ते। कोई कहंदा है नस भी हो, कोई कहंदा है रब भी हो, कोई कहंदा है खारजी हो, कोई कहंदा है तुसी मुशरिक हो, कोई पता नहीं की कहंदा है। हुण जाइए ते जाइए केड़े पासे ਇਹ ਤੁਸੀਂ ਮੇਰੀ ਟੀਮ ਵਿੱਚ ਆ ਤੁਸੀਂ ਮੈਨੂੰ ਇਹ ਸਾਰੇ ਇਲਕਾਬਾਦ ਨਾਲ ਪੁਕਾਰਾ ਗਿਆ ਹੈ। ਅਸਲ ਚ ਜਿਹੜਾ ਬੰਦਾ ਤੁਹਾਡੇ ਆ ਹੋਰ ਵੀ ਮੈਂ ਗੱਲ ਕਰਦੇ ਹਾਂ ਮੈਨੂੰ ਨਾ ਪੱਪੂ ਮਲਿਕ ਵੀ ਕਿਹਾ ਆ ਗਿਆ ਕਿ ਤੁਸੀਂ ਦੂਜੇ ਪੱਪੂ ਮਲਿਕ ਹੋ। ਉਹ ਜੀ ਫਿਰ ਵੈਲਕਮ ਜੀ, ਇਹ ਮੇਰਾ ਜ਼ਿਲੀ ਬਰੂਜ਼ੀ ਆ ਗਿਆ ਜੀ। ਯਕੀਨ ਕਰੋ ਮੈਂ ਨਾ ਇੱਕ ਬੰਦੇ ਨੂੰ ਕਹਿ ਕੇ ਯਾਰ ਮੈਂ ਕਿਹਾ ਯਾਰ ਮੈਂ ਹੁਣ ਅਹਿਲੇ ਬੈਤ ਦੀ ਗੱਲ ਕਰਦਾ ਤਾਂ ਫਤਵਾ ਲੱਗਦਾ ਹੈ ਕਿ ਜੀ ਇਹ ਰਾਫਜ਼ੀ ਹੋ ਗਿਆ ਨੇ, ਜੇ ਮੈਂ ਸਾਹਬਾ ਦੀ ਗੱਲ ਕਰਦਾ ਤਾਂ ਕਹਿੰਦੇ ਨਸ ਵੀ ਹੋ ਗਿਆ ਨੇ। ਮੈਂ ਹੁਣ ਕਿਹੜੇ ਪਾਸੇ ਜਾਵਾਂ ਯਾਰ, ਜੇ ਅੱਜ ਤਾਂ ਆਜ਼ਾਦੀ ਹੋ ਗਈ ਹੈ, ਅੱਜ ਤਾਂ ਅਹਿਮਦੀਆਂ ਮੈਨੂੰ ਕਹਿ ਕੇ ਤੂੰ ਮੁਸ਼ਰੇ ਗਏ। ਮੇਰੀ ਗੱਲ ਸੁਣੋ ਮੇਰੇ ਭਾਈ, ਤੁਸੀਂ ਸਿਰਫ ਔਰ ਸਿਰਫ ਅਹਿਮਦੀਆਂ ਨਾਲ ਗੱਲ ਕੀਤਾ ਕਰੋ, ਬਾਕੀ ਕਿਸੇ ਦੇ ਬਾਰੇ ਗੱਲ ਨਾ ਕੀਤਾ ਕਰੋ, ਜ਼ਰੂਰਤ ਹੀ ਨਹੀਂ। ਜਜ਼ਾਕਲਾ, ਮੇਰਾ ਮਸ਼ਵਰਾ ਬਰਾਦਰਾਨਾ, ਅੱਗੇ ਤੁਹਾਡੀ ਮਰਜ਼ੀ। ਨਹੀਂ ਨਹੀਂ ਯਾਰ, ਅਸੀਂ ਗੱਲ ਕਿਸੇ ਦੇ ਨਾਲ ਜਾਂ ਅਸੀਂ ਤਾਂ ਕਿਸੇ ਮੁਸਲਮਾਨ ਦੇ ਨਾਲ ਬਹਿਸ ਨਹੀਂ ਕਰਦੇ, ਕਿਉਂਕਿ ਸਾਡੇ ਤਾਂ ਸਾਨੂੰ ਪਤਾ ਸਾਡੇ ਮੈਂ ਤਾਂ ਹੀ ਤੁਹਾਨੂੰ ਕਿਹਾ ਮੁਸਲਮਾਨ ਨਾਲ ਨਹੀਂ ਕਰਨੀ, ਲੇਕਿਨ ਗੱਲ ਕਾਦੀਆਨੀਆਂ ਨਾਲ ਕਰਨੀ ਹੈ। ਹਾਂ ਕਾਦੀਆਨੀਆਂ ਨਾਲ ਹੀ ਕੋਈ ਹੈ ਤੇ ਕਾਦੀਆਨੀ ਅੱਜ ਕੀ ਹੈ, ਪੀਰ ਅਸਕਾਨੀ ਸਾਹਿਬ ਬੈਠੇ ਨੇ, ਉਹਨਾਂ ਨਾਲ ਬਾਰ ਬਾਰ ਮੈਨੂੰ ਨਾ ਮਿਊਟ ਕਰ ਰਹੇ ਨੇ। ਤਲਤ ਮਲਿਕ ਸਾਹਿਬ ਉਹਨਾਂ ਤੇ ਸਾਡਾ ਮੁਨਾਜ਼ਰਾ ਹੋਇਆ ਤੇ ਉਹਨਾਂ ਹਾਰ ਮੰਨ ਕੇ ਚਲੇ ਗਏ ਨੇ, ਤਾਂ ਉਹਨਾਂ ਮੈਨੂੰ ਤਲੇ ਬੰਦਾ ਤੇ ਉਹਨਾਂ ਜਿਹੜੇ ਨਾਲ ਬੈਠੇ ਉਹਨਾਂ ਆਖਿਆ ਜਨਾਬ ਇਹ ਬੰਦਾ ਮੁਸ਼ਰਕ ਨੇ। ਜਵਾਬ ਦਿੱਤਾ ਤੇ ਉਸਦੇ ਕੋਲ ਜਵਾਬ ਕੋਈ ਨਹੀਂ, ਰਫਾ ਦੇ ਬਾਰੇ ਗੱਲ ਹੋਈ ਆਈ, ਤਾਂ ਉਹ ਆਖਿਰ ਉਹਨਾਂ ਇਹ ਰਿਜ਼ਲਟ ਕੱਢਿਆ ਕਿ ਇਹ ਬੰਦਾ ਮੁਸ਼ਰਕ ਨੇ। ਕਿਹੜੀ ਜਗ੍ਹਾ ਦੇ ਪਾਕਿਸਤਾਨ? ਤੁਹਾਡੀ ਮੇਰੀ ਜ਼ਬਾਨ ਤਕਰੀਬਨ ਇੱਕੋ ਜਿਹੀ ਵੀ ਹੈ। ਨਿਆਜ਼ੀ ਆ ਮੀਆਂਵਾਲੀ ਚੋਂ। ਅੱਛਾ ਮੀਆਂਵਾਲੀ ਚੋਂ, ਤੇ ਉਸ ਜਗ੍ਹਾ ਤੇ ਤਾਂ ਸਰੈਕੀ ਨਹੀਂ ਬੋਲੀ ਪੈਂਦੀ? ਹਾਂ ਤੇ ਸਰੈਕੀ ਬੋਲਦੇ ਆ, ਤੂੰ ਬੋਲ ਨਾ ਯਾਰ ਸਾਡੇ ਨਾਲ। ਨਹੀਂ ਨਹੀਂ ਮੈਂ ਤਾਂ ਨਹੀਂ ਆਉਂਦੀ ਸਰੈਕੀ, ਲੇਕਿਨ ਮੈਂ ਜ਼ਿਲ੍ਹੇ ਸਰਗੋ ਦੇ ਦਾਂ। ਅੱਛਾ ਅੱਛਾ ਸਰਗੋ ਦੇ ਦਾਂ, ਵਾਹ ਤਾਂ ਤੂੰ ਆਪਣੇ ਘਰ ਦਾ ਬੰਦਾ ਹੈ। ਤਾਂ ਵੈਸੇ ਮੈਂ ਹੀ ਪੁੱਛ ਰਿਹਾ ਹਾਂ ਵੀ ਤੁਹਾਡੀ ਜਿਹੜੀ ਜ਼ਬਾਨ ਇਹਨੂੰ ਕਾਫੀ ਮਿਲਦੀ ਮੇਰੀ ਜ਼ਬਾਨ ਦੇ ਨਾਲ। ਅੱਛਾ, ਔਰ ਉਸ ਤੋਂ ਬਾਅਦ ਜਿਹੜਾ ਹੁੰਦਾ ਹੈ ਯਾਨੀ ਕਿ ਲਹਿਜਾ ਹੀ ਬਿਲਕੁਲ ਤੇਰਾ ਮੇਰਾ ਲਹਿਜਾ ਹੀ ਮਿਲਦਾ ਪਿਆ। ਲਹਿਜਾ ਹੀ ਮਿਲ ਰਿਹਾ ਨਾ? ਹਾਂ ਹਾਂ ਬਿਲਕੁਲ ਮਿਲਦਾ ਪਿਆ, ਤੁਹਾਡੀਆਂ ਗੱਲਾਂ ਤੋਂ ਮੈਨੂੰ ਵੀ ਮਹਿਸੂਸ ਥਿੰਦਾ ਪਿਆ। ਸਰਾਇਕੀ ਤਾਂ ਤੁਹਾਨੂੰ ਪਤਾ ਇਤਨੀ ਮਿੱਠੀ ਜ਼ਬਾਨ ਹੈ, ਯਕੀਨ ਕਰੋ ਕਿ ਅਕਸਰ ਜਿਹੜੇ ਪੰਜਾਬੀ ਲੋਕ ਹੈ ਉਹ ਆਦੇ ਨਾ ਸੁਣਾ ਤਾਂ ਸਾਨੂੰ ਨਾ ਸ਼ੂਗਰ ਹੀ ਹੋ ਵੈਂਦੀ ਹੈ। ਇਹ ਕਹਿੰਦਾ ਤੁਸੀਂ ਗੱਲਾਂ ਵੀ ਕੱਢੋ ਤੇ ਲੱਗਦਾ ਹੈ ਕਿ ਤੁਸੀਂ ਜਿਹੜਾ ਨਾ ਕੋਈ ਪਿਆਰੀ ਗੱਲ ਕਰ ਰਹੇ ਹੋ। ਹਾਂ ਤੇ ਅਸਾਂ ਜਦੋਂ ਗਾਲ ਹੀ ਕੱਢਣੀ ਹੋਵੇ ਨਾ ਜਾਂ ਅਸੇ ਬੰਦੇ ਨੂੰ ਪਾਗਲ ਹੀ ਆਖਣਾ ਹੋਵੇ ਤਾਂ ਕਹਿੰਦਾ ਯਾਰ ਤੁਸੀਂ ਬਾਦਸ਼ਾਹ ਬੰਦੇ ਹੋ ਯਾਰ। ਕੀ ਬਾਤ ਹੈ। ਹਾਂ ਬਹਰਹਾਲ ਯਾਰ ਜਿਹੜਾ ਬੰਦਾ ਸਾਡੇ ਨਾਲ ਸੁਰੈਕੀ ਬੋਲਦਾ ਉਹ ਤਾਂ ਸਾਨੂੰ ਕਾਫੀ ਪਸੰਦ ਆਉਂਦਾ, ਯਕੀਨ ਕਰੋ ਸਾਡੀ ਆਪਣੀ ਜ਼ਬਾਨ ਹੈ ਤੇ ਅਸੀਂ ਤਾਂ ਬਹੁਤ ਕੁਝ ਕਹਿੰਦੇ ਆ ਸੁਰੈਕੀਆਂ ਨੂੰ। ਉਹ ਜਨਾਬ ਆ ਗਏ ਨੇ ਸਾਡੇ ਹੋਸਟ ਸਾਹਿਬ ਮਲਿਕ ਕੈਸਰ ਸਾਹਿਬ ਵੀ ਆ ਗਏ ਨੇ, ਨਾ ਤੇ ਵੀ ਅੱਜ ਕੱਲ ਫਤਵੇ ਬੜੇ ਲੱਗਦੇ ਨੇ ਪਏ। ਅਸਲਾਮ ਅਲੈਕੁਮ ਵ ਰਹਿਮਤੁਲਲਾਹ। ਵਾ ਅਲੈਕੁਮ ਸਲਾਮ ਸਰਕਾਰ, ਅੱਜ ਤੁਸੀਂ ਗਾਇਬ ਰਹੇ ਹੋ। ਵਾ ਅਲੈਕੁਮ ਸਲਾਮ ਮਲਿਕ ਸਾਹਿਬ, ਕੰਮ ਹੋ ਗਿਆ ਮੇਰਾ ਇਮਰਾਨ ਸਾਹਿਬ? ਨਹੀਂ ਲੱਥਾ ਨਹੀਂ ਨਹੀਂ ਨਹੀਂ, ਮੇਰੇ ਗੋਡੇ ਛੋਟੇ ਛਿੱਲੇ ਪਏ ਨੇ। ਹਾਂ ਤੇ ਨਹੀਂ ਮੈਂ ਤਾਂ ਗਿਆ ਐਫਲ ਟਾਵਰ ਤੱਕ ਗਿਆ। ਅੱਛਾ, ਉਹ ਸਾਰੀਆਂ ਟਵਾਇਲਟਾਂ ਸ਼ਵਾਇਲਟਾਂ ਦੇ ਵਿੱਚ ਡਿੱਠਾ ਹੈ। ਉੱਤੋਂ ਦੇ ਐਫਲ ਟਾਵਰ ਦੇ ਉੱਤੇ ਇੱਕ ਨਾ ਉੱਚੀ ਜਿਹੀ ਜਾ ਆਏ, ਉਹਦੇ ਉੱਤੇ ਲਾਈਟ ਲੱਗੀ ਹੋਈ ਹੈ, ਮੈਂ ਉਹ ਲਾਈਟ ਹੀ ਫਰੋਲ ਕੇ ਖੋਲ ਕੇ ਡਿੱਠੀ ਹੋਈ ਵਿੱਚ ਤਾਂ ਨਹੀਂ ਬੈਠਾ ਨਾ, ਉਹ ਮੈਨੂੰ ਉੱਤੇ ਲੱਤਾ ਹੈ ਜਨਾਬ ਲਈ ਸੂਏ ਤੇ ਲੱਭਦਾ ਹੀ ਨਹੀਂ। ਮੈਂ ਰੋਲਾ ਹੀ ਪੈ ਗਿਆ।
ਮੈਂ ਤਾਂ ਲਾ ਖਤਮੇ ਨਬੂਤ ਵਾਲੇ ਦੀ ਰਾਤ ਵਾਲੇ ਦੀ ਗੱਲ ਯਾਦ ਆਉਂਦੀ ਹੈ ਜਿਹੜੇ ਹਲਾ ਤੂੰ ਮੈਨੂੰ ਖਤਮੇ ਨਬੂਤ ਦੀ ਗੱਲ ਕਰ ਤੁਸੀਂ ਆਖਿਆ ਲਾ ਠੀਕ ਹੈ ਹੋ ਗਿਆ ਜਿਹੜੇ ਇੱਕ ਸਵਾਲ ਤੁਸੀਂ ਕੀਤਾ ਜਿਹੜੇ ਨਹੀਂ ਮੈਂ ਫਿਰ ਹਵਾਲੇ ਲਿਆ ਸਾਂ ਮੈਨੂੰ ਖੁਦ ਹੱਸੀ ਆਉਂਦੀ ਉਸ ਦੇ ਉੱਤੇ ਮੈਂ ਅੱਲਾ ਜਾਣਦਾ ਮੈਂ ਅੱਜ ਜਿਹੜਾ ਨਾ ਦਿਨੇ ਯਾਦ ਗੱਲ ਆਉਂਦੀ ਇਹਦਾ ਹੱਸੀ ਆਉਂਦੀ ਆਈ ਵਾਹ ਕਿਉਂਕਿ ਪਤਾ ਕੀ ਇਹ ਸਜਾਵਲ ਸਾਹਿਬ ਨੂੰ ਵੀ ਮੈਂ ਦੱਸਦਾ ਤੁਸੀਂ ਇਹਨਾਂ ਅੱਗੇ ਕੁਰਾਨ ਪਾਕ ਦੀ ਆਇਤਾਂ ਪੜ੍ਹਦੇ ਰਹੋ ਹਦੀਸਾਂ ਪੜ੍ਹਦੇ ਰਹੋ ਸਾਰੀ ਦਿਹਾੜੀ ਉਸਦੇ ਨਾਲ ਖੇਡਦੇ ਰਹਿਣਗੇ ਸਾਰਾ ਦਿਨ ਖੇਡਣਗੇ ਉਸ ਨਾਲ ਇੱਧਰੋਂ ਲਫ਼ਜ਼ ਉੱਧਰ ਲੈ ਜਾਣਗੇ ਉੱਧਰੋਂ ਲਫ਼ਜ਼ ਉੱਧਰ ਲੈ ਜਾਣਗੇ ਠੀਕ ਹੈ ਨਾ ਚੁੱਪ ਕਰਕੇ ਮੂੰਹ ਅੱਗੇ ਹਵਾਲਾ ਰੱਖੋ ਤੇ ਕਹੋ ਜੀ ਇਸਦਾ ਜਵਾਬ ਦੇ ਗੱਲ ਖਤਮ ਉਹ ਹਵਾਲੇ ਲੈਣ ਗਿਆ ਹੁਣ ਤੱਕ ਮੁੜਿਆ ਨਹੀਂ ਹੈ ਨਾ ਹੀ ਉਸਨੇ ਮੁੜਨਾ ਹੈ ਚਾਰ ਪੰਜ ਦਿਨ ਤੋਂ ਨਾ ਹਰ ਬੰਦੇ ਨੂੰ ਜਿਹੜਾ ਨਾ ਅਗਲੇ ਦਿਨ ਜਿਹੜਾ ਨਾ ਫੈਸਲ ਬਾਈ ਇੱਕ ਸਵਾਲ ਪੁੱਛਿਆ ਸੀ ਭਾਈ ਜਿਹੜੇ ਖਤਮੇ ਨਬੂਤ ਵਾਲੀ ਮੋਹਰ ਹੈ ਇਹ ਕਿਆ ਸੀਲ ਕਰਨ ਵਾਲੀ ਹੈ ਇਜਰਾ ਨਬੂਤ ਦੀ ਹੈ ਉਹ ਸਕੇ ਮੈਂ ਹਵਾਲੇ ਲੈ ਕੇ ਆ ਸਾਂ ਫਿਰ ਉਸ ਤੋਂ ਬਾਅਦ ਫੈਸਲ ਬਾਈ ਨਾਲ ਗੱਲ ਨਹੀਂ ਕੀਤੀ ਹੁਣ ਤੁਹਾਡੇ ਨਾਲ ਹੀ ਕੋਈ ਨਹੀਂ ਕਰਨੀ ਠੀਕ ਹੈ ਨਾ ਤੇ ਉਹ ਜਿਹਨੂੰ ਇਲਹਾਮ ਆਉਂਦੇ ਹਨ ਮੈਂ ਤਾਂ ਰੱਸੀਆਂ ਸ਼ਸੀਆਂ ਲੈ ਲਈਆਂ ਮੈਂ ਤਾਂ ਚੰਗਾ ਮੋਟਾ ਜਿਹਾ ਰੱਸਾ ਲਿਆ ਪਾਣ ਜਿਹੜੇ ਪਤਾ ਹੀ ਨਹੀਂ ਹੋਣ ਵਾਲਾ ਕੀ ਮੈਂ ਕਿਹਾ ਤੇਰੇ ਇਲਹਾਮਾਂ ਦੀ ਅੱਛਾ ਇਹ ਦੱਸ ਇਹ ਦੱਸ ਵਾਰੀ ਵਾਰ ਜਿਹੜਾ ਬਨੱਠਾ ਕਿਵੇਂ ਉਹਨੂੰ ਮੈਂ ਉਸ ਤੋਂ ਬਾਅਦ ਆਈ ਸਾਰਾ ਦਿਨ ਕਿਸੇ ਬਰਾੜ ਤੇ ਨਹੀਂ ਡਿੱਠਾ ਉਹ ਮੁੜ ਨਜ਼ਰ ਨਹੀਂ ਆਇਆ ਮੈਂ ਲੈ ਲਈ ਰੱਸੀ ਐਡਰੈਸ ਸਿਰਫ ਹੁਣ ਪੁੱਛਣਾ ਹੈ ਠੀਕ ਹੈ ਕੈਸਰ ਭਾਈ ਗੱਲ ਕਰੋ ਹਾਂ ਬਿਲਕੁਲ ਕਿਉਂ ਨਹੀਂ ਤੇ ਪੱਪੂ ਮਲਕ ਸਾਹਿਬ ਤੁਹਾਡੇ ਨਾਲ ਇੱਕ ਗੱਲ ਕਰਾਂ ਛੋਟੀ ਜੀ ਦੋ ਕਰੋ ਸਰ ਜੀ ਦੋ ਕਰੋ ਤੇ ਪਹਿਲੇ ਮੈਨੂੰ ਆਪਣੀ ਆਈਡੀ ਤੋਂ ਬਲਾਕ ਵੀ ਅਨਬਲਾਕ ਵੀ ਕਰੋ ਜਜ਼ਾਕੱਲਾ ਅੱਛਾ ਅੱਛਾ ਪਤਾ ਨਹੀਂ ਕਿਸਨੇ ਬਲਾਕ ਕੀਤਾ ਹੋਵੇਗਾ ਮੈਂ ਕਰ ਦੇਣਾ ਉਹਨੇ ਤੁਸੀਂ ਕੱਲ ਇਹਨਾਂ ਦੇ ਨਾਲ ਗੱਲ ਕਰ ਰਹੇ ਸੋ ਤੇ ਕਹਿ ਰਹੇ ਸੋ ਕਿ ਕਮ ਅਜ਼ ਕਮ ਇਹ ਲੋਕ ਈਸਾਈਆਂ ਤੋਂ ਬਿਹਤਰ ਨੇ ਇਹੀ ਗੱਲ ਹੈ ਨਾ ਇਸ ਤਰ੍ਹਾਂ ਈਸਾਈਆਂ ਤੋਂ ਬਿਹਤਰ ਨੇ ਈਸਾਈਆਂ ਦੀ ਤੇ ਆਪਣੀ ਇੱਕ ਆਈਡੈਂਟੀ ਹੈ ਉਹ ਤੇ ਸਿੱਧਾ ਸਿੱਧਾ ਇਹ ਗੱਲ ਨੂੰ ਮੰਨਦੇ ਨਾ ਉਹਨਾਂ ਦੀ ਆਪਣੀ ਹੀ ਇੱਕ ਆਈਡੈਂਟੀ ਹੈ ਕਿਸ ਤਰ੍ਹਾਂ ਬਿਹਤਰ ਹੋ ਸਕਦਾ ਉਹ ਬੰਦਾ ਜਿਹੜਾ ਤੁਹਾਡੀ ਆਈਡੈਂਟੀ ਚੋਰੀ ਕਰਕੇ ਤੁਹਾਡੀ ਆਈਡੈਂਟੀ ਵਿੱਚ ਤਰਮੀਮ ਕਰਕੇ ਲੋਕਾਂ ਨੂੰ ਇੱਕ ਗਲਤ ਇਸਲਾਮ ਪੇਸ਼ ਕਰਕੇ ਔਰ ਫਿਰ ਕਹੇ ਕਿ ਇਹੀ ਰੀਅਲ ਇਸਲਾਮ ਹੈ ਉਹ ਬੰਦਾ ਕਿਸ ਤਰ੍ਹਾਂ ਬਿਹਤਰ ਹੋ ਸਕਦਾ ਹੈ ਦੇਖੋ ਕੈਸਰ ਬਾਈ ਮੇਰੀ ਆਪਣੀ ਸੋਚ ਹੈ ਮੈਂ ਨਹੀਂ ਕਹਿੰਦਾ ਆਈ ਠੀਕ ਹੈ ਅੱਲਾਹ ਤਾਲਾ ਮੈਨੂੰ ਮਾਫ ਕਰੇ ਠੀਕ ਹੈ ਲੇਕਿਨ ਮੇਰੇ ਖਿਆਲ ਚ ਤੇ ਇਸ ਤਰ੍ਹਾਂ ਬਿਹਤਰ ਹੈ ਨਾ ਕਿਉਂਕਿ ਯਾਰ ਕੁਰਾਨ ਨੂੰ ਚਲੋ ਇੱਕ ਦੋ ਚਾਰ ਆਇਤਾਂ ਜਿਹੜਾ ਖਤਮੁ ਨਬੀ ਤੋਂ ਇਲਾਵਾ ਠੀਕ ਹੈ ਬਾਕੀ ਤਾਂ ਹੁੰਦੇ ਨੇ ਨਾ ਯਾਰ ਰੋਜ਼ੇ ਨਮਾਜ਼ ਜ਼ਕਾਤ ਹੱਜ ਉਮਰਾ ਅੱਲਾਹ ਦੇ ਨਬੀ ਨੂੰ ਵੀ ਮੰਨਦੇ ਨੇ ਠੀਕ ਹੈ ਵਿੱਚ ਉਹ ਆਪਣੇ ਉਹ ਬੇਵਕੂਫਾ ਉਹਨਾਂ ਦੇ ਅੱਲਾਹ ਵੱਲੋਂ ਕਿਤਾਬ ਉਤਰੀ ਗਈ ਹੈ ਤੇ ਇਹਨਾਂ ਦੇ ਕਿਹੜੀ ਉਤਰੀ ਗਈ ਹੈ ਉਹ ਇਹਨਾਂ ਨੇ ਕਿਤਾਬ ਲਈ ਅੱਛਾ ਯਾਰ ਮਜਾ ਤੁਸੀਂ ਬੋਲੋ ਯਾਰ ਮੈਨੂੰ ਫਿਰ ਬੋਲਣ ਦਿਓ ਇੱਕ ਮਿੰਟ ਮੈਂ ਸਿਰਫ ਇੱਕ ਸੈਕਿੰਡ ਹੈ ਉਹਨਾਂ ਸਾਹਮਣੇ ਟੋਇਆ ਹੋਵੇ ਤੇ ਤੂੰ ਉੱਥੇ ਡਿੱਗਣ ਵਾਲਾ ਹੋਵੇ ਤੇ ਤੈਨੂੰ ਫੜੀਏ ਨਾ ਕਿ ਡਿੱਗਣ ਦਈਏ ਤੈਨੂੰ ਕਿ ਜਾ ਕੇ ਡਿੱਗ ਬਾਈ ਤੁਸੀਂ ਮੈਨੂੰ ਟਾਈਮ ਦਿਓ ਟਾਈਮ ਦੇ ਦਿਓ ਫਿਰ ਚੁੱਕ ਲੈਣਾ ਤੁਸੀਂ ਟਾਈਮ ਦੇ ਦਿਓ ਇਹਦੇ ਵਿੱਚ ਮੈਂ ਇੱਕ ਜਲਦੀ ਜਲਦੀ ਇੱਕ ਕਮੈਂਟ ਕਰ ਲਵਾਂ ਮੈਂ ਪਿਆਨਾ ਦੁਨੀਆ ਦੀ ਅਗਰ ਕੋਈ ਗੰਦੀ ਤਰੀਨ ਕੌਮ ਹੈ ਨਾ ਤਾਂ ਉਹ ਇਹ ਹੈ ਇਸ ਜਾਤ ਇਹ
ਵੱਡੇ ਕਾਫਰ ਹਨ ਹਰ ਹਰ ਯਾਨੀ ਕਿ ਹਰ ਗੱਲ ਤੋਂ ਕਿਉਂ ਇਨ ਆਪ ਸੱਲੱਲਾਹੁ ਅਲੈਹਿ ਵਸੱਲਮ ਨੂੰ ਆਖਰੀ ਨਬੀ ਮੰਨ ਕੇ ਤੇ ਫਿਰ ਨਹੀਂ ਮੰਨਦੇ ਚਲੋ ਚਲੋ ਮੈਂ ਤੁਹਾਨੂੰ ਆਉਣਾ ਤੋਂ ਇੱਕ ਯਾਦ ਕਰ ਮਾਰਨਾ ਠੀਕ ਹੈ ਛੋਟਾ ਜਿਹਾ ਕਰੇ ਇੱਕ ਮਿੰਟ ਹੈ ਜੋ ਪੱਪੂ ਮਲਕ ਜੀ ਪੱਪੂ ਸਾਹਿਬ ਜਰਾ ਮਾਈਕ ਮਿਊਟ ਕਰਨਾ ਖੁਸ਼ ਆਮਦੇਦ ਹਲਨ ਦੇ ਨਾ ਜਰਾ ਮਲਕ ਕੈਸਰ ਸਾਹਿਬ ਨੂੰ ਤੁਸੀਂ ਮਲਕ ਕੀ ਤੇ ਮਲਕ ਆਓ ਸਾਰੇ ਪਾਸੇ ਅਸੀਂ ਤੇ ਆਈ ਕੋ ਇਹਨਾਂ ਨਾ ਗੁੱਜਰ ਤੇ ਜੱਟ ਤੇ ਉੱਤੇ ਆਈ ਕੋ ਇਹਨਾਂ ਨੇ ਤੁਸੀਂ ਮਲਕ ਕਿਤੇ ਆਓ ਹਰ ਪਾਸੇ ਬਿਲਕੁਲ ਤਾਂ ਜਰਾ ਵੈਲਕਮ ਕਰ ਲਈਏ ਪਿਆਰੇ ਆ ਗਏ ਨੇ ਸੁੱਤੇ ਉੱਠ ਕੇ ਤੇ ਗੱਲ ਹੁਣ ਤੁਹਾਡੇ ਨਾਲ ਇਹ ਜਿਹੜੀ ਕੱਲ੍ਹ ਪੇ ਕਰਦੇ ਸੋ ਕਿ ਉਹ ਨਮਾਜ਼ਾਂ ਪੜ੍ਹਦੇ ਨੇ ਉਹ ਰੋਜ਼ੇ ਰੱਖਦੇ ਨੇ ਪੱਪੂ ਦੀਨ ਦੀ ਬੁਨਿਆਦ ਅਕੀਦਾ ਹੈ ਕਿ ਇਬਾਦਤ ਹੈ ਕੋਈ ਇਬਾਦਤ ਕਬੂਲ ਨਹੀਂ ਹੁੰਦੀ ਕੋਈ ਬੰਦਾ ਆਪਣੀ ਇਬਾਦਤ ਨੂੰ ਨਮਾਜ਼ ਦਾ ਨਾਂ ਦੇ ਲਵੇ ਤੇ ਭਾਵੇਂ ਰੋਜ਼ੇ ਦਾ ਨਾਂ ਦੇ ਲਵੇ ਭੁੱਖੇ ਹੀ ਮਰਨਾ ਸੂ ਜਦੋਂ ਉਹਦਾ ਅਕੀਦਾ ਹੀ ਕੁਫਰੀਆ ਹੈ ਅਕੀਦਾ ਹੀ ਸ਼ਿਰਕੀਆ ਹੈ ਤੇ ਉਹਨੂੰ ਕੁਝ ਵੀ ਨਹੀਂ ਮਿਲਣਾ ਉਸ ਇਬਾਦਤ ਦਾ ਯਾਰ ਇੱਕ ਦੀਨ ਦਾ ਮਫਹੂਮ ਹੈ ਤੁਸੀਂ ਮੈਨੂੰ ਬਲਾਕ ਨਾ ਕਰਿਓ ਜਾਂ ਗਾਲਾਂ ਨਾ ਕੱਢਿਓ ਫਿਰ ਮੈਂ ਤੁਹਾਨੂੰ ਅਗਰ ਜਾਨ ਇਮਾਨ ਕੀ ਜਾਨ ਕੀ ਇਮਾਨ ਕਿਆ ਕਹਿੰਦੇ ਨੇ ਯਾਰ ਕਰੋ ਕਰੋ ਬਿਆਨ ਕਰੋ ਇੱਥੇ ਬੱਚਿਆਂ ਨੇ ਟੰਗਾ ਡੰਡਾ ਦਿੱਤੇ ਆ ਅੱਛਾ ਕਿੰਨੇ ਕਿ ਨੇ ਸਰ ਦੇਖੋ ਮਾਸ਼ਾਅੱਲਾ ਦੋ ਨੇ ਅੰਦਰ ਦਾ ਦੋ ਅੱਛਾ ਉੱਪਰ ਤਲੀ ਦੇ ਜੀ ਉੱਪਰ ਤਲੀ ਦੇ ਆਏ ਨੇ ਕਿ ਉੱਪਰ ਨੀਚੇ ਆਏ ਨੇ ਦੋਏ ਉਹ ਉੱਤੇ ਥੱਲੇ ਨੇ ਆਓ ਦੇਖੋ ਅਮੀਰ ਭਾਈ ਦੇਖੋ ਇੱਕ ਯਹੂਦੀ ਨੂੰ ਮੁਸਲਮਾਨ ਬਣਾਉਣਾ ਆਸਾਨ ਹੈ ਇੱਕ ਈਸਾਈ ਨੂੰ ਹਿੰਦੂ ਨੂੰ ਮੁਲਹਿਦ ਨੂੰ ਜਾਂ ਕਾਦੀਆਨੀ ਨੂੰ ਤੁਸੀਂ ਮੈਨੂੰ ਦੱਸੋ ਹਿੰਦੂ ਨੂੰ ਨਹੀਂ ਮੇਰੇ ਖਿਆਲ ਚ ਕਾਦੀਆਨੀ ਨੂੰ ਮੇਰੇ ਖਿਆਲ ਗਲਤ ਹੈ ਗਲਤ ਹੈ ਗਲਤ ਹੈ ਗੱਲ ਜਿਹੜੀ ਸ਼ਾਖ ਟੇੜੀ ਹੋਈ ਹੋਵੇ ਨਾ ਜਿਹੜੀ ਸ਼ਾਖ ਟੇੜੀ ਹੋਈ ਹੋਵੇ ਤੇ ਮੋਟੀ ਹੋ ਜੇ ਜਿੰਨਾ ਇਹ ਜਿਹੜਾ ਦਰਖਤ ਦਾ ਜਿਹੜਾ ਟਹਿਣਾ ਦਰਖਤ ਦਾ ਡਿੰਗਾ ਹੋ ਕੇ ਤੇ ਸਖਤ ਹੋ ਜੇ ਉਹਨੂੰ ਸਿੱਧਾ ਨਹੀਂ ਕੀਤਾ ਜਾ ਸਕਦਾ ਜਿਹੜੀ ਸ਼ਾਖ ਇਹ ਪੈਦਾ ਹੀ ਨਹੀਂ ਹੋਈ ਜਾਂ ਉਹ ਇਹ ਜੰਮਦੀ ਪਈ ਉੱਗਦੀ ਪਈ ਉਹਨੂੰ ਸਿੱਧਾ ਕੀਤਾ ਜਾ ਸਕਦਾ ਡਾਇਰੈਕਸ਼ਨ ਉਹਦੇ ਨਾਲ ਬਿਲਕੁਲ ਤੁਹਾਡੀ ਗੱਲ ਠੀਕ ਹੈ ਹਿੰਦੂ ਮਜ਼ਹਬ ਕਿੰਨੇ ਸਾਲਾਂ ਤੋਂ ਹੈ ਕਿੰਨੇ ਹਜ਼ਾਰ ਸਾਲਾਂ ਤੋਂ ਹੈ ਇਸਾਈ ਮਜ਼ਹਬ ਮੈਂ ਉਹ ਮੈਂ ਦੱਸਣਾ ਦੱਸਣਾ ਜਿਹੜਾ ਕੰਮ ਖਰਾਬ ਹੋਇਆ ਹੈ ਉਹ ਸਹੀ ਕਰਨਾ ਥੋੜਾ ਟਾਈਮ ਲੱਗਦਾ ਹੈ ਕਿ ਜਿਹੜਾ ਕੰਮ ਸ਼ੁਰੂ ਹੀ ਨਹੀਂ ਕੀਤਾ ਉਹਦੇ ਤੇ ਜ਼ਿਆਦਾ ਟਾਈਮ ਲੱਗਦਾ ਹੈ ਜਿਹੜਾ ਕੰਮ ਖਰਾਬ ਹੋਇਆ ਉਹ ਸਹੀ ਕੀਤਾ ਬਗੈਰ ਇਹ ਜਿਹੜਾ ਸ਼ੁਰੂ ਹੀ ਨਹੀਂ ਹੋਇਆ ਉਹ ਬਿਹਤਰ ਹੈ ਨਾ ਬਿਲਕੁਲ ਬਿਹਤਰ ਹੁੰਦਾ ਇਹ ਪਾਕਿਸਤਾਨ ਮੈਂ ਪੁੱਛ ਸਕਣਾ ਜਨਾਬ ਦੀ ਕਿੰਨੀ ਤਾਲੀਮ ਹੈ ਕੋਈ ਮੈਥਮੈਟਿਕਸ ਪੜ੍ਹਿਆ ਐਫਏ ਵਿੱਚ ਬੀਏ ਵਿੱਚ ਜੀ ਮੈਥ ਤੇ ਮੈਂ ਮਾਸ਼ਾਅੱਲਾ ਬਹੁਤ ਅੱਛਾ ਸਾਂ ਪਾਕਿਸਤਾਨ ਵਿੱਚ ਜੀ ਨਹੀਂ ਪੜ੍ਹਿਆ ਕੀ ਹੈ ਕਿਹੜਾ ਫਿਜ਼ਿਕਸ ਕੀ ਕਲਾਸ ਕੀ ਸੀ ਫਿਜ਼ਿਕਸ ਮੈਥ ਰੱਖਿਆ ਸੀ ਸਟੈਟ ਮੈਥ ਰੱਖਿਆ ਸੀ ਕੀ ਪੜ੍ਹਿਆ ਜੀ ਮੈਥ ਤੇ ਕੈਮਿਸਟਰੀ ਜੀ ਜੀ ਫਿਜ਼ਿਕਸ ਮੈਥ ਕੈਮਿਸਟਰੀ ਬਿਲਕੁਲ ਫਿਜ਼ਿਕਸ ਮੈਂ ਜਿਹੜਾ ਫਿਜ਼ਿਕਸ ਦਾ ਨਮੈਰੀਕਲ ਹੁੰਦਾ ਹੈ ਉਹ ਵਿਗੜਿਆ ਸਹੀ ਕਰਨਾ ਆਸਾਨ ਹੁੰਦਾ ਹੈ ਕਿ ਜਿਹੜਾ ਸ਼ੁਰੂ ਤੋਂ ਕਰਨਾ ਆਸਾਨ ਹੁੰਦਾ ਹੈ ਚਲੋ ਰਮਨ ਭਾਈ ਤੁਸੀਂ ਉਹ ਗੱਲ ਵਿਗੜੇ ਇਸਾਈ ਨੇ ਜਾਂ ਕਾਦੀਆਨੀ ਨੇ ਤੁਸੀਂ ਮੇਰੀ ਕੁਐਸਚਨ ਸਮਝ ਨਹੀਂ ਰਹੇ ਨਾ ਨਹੀਂ ਮੈਂ ਸਮਝ ਰਿਹਾ ਉਹਨਾਂ ਨੂੰ ਤੇ ਇਸਲਾਮ ਦਾ ਤਾਰੁਫ ਹੀ ਨਹੀਂ ਉਹਨਾਂ ਨੂੰ ਤੇ ਇਸਲਾਮ ਦੇ ਕੀਦੇ ਦਾ ਪਤਾ ਹੀ ਨਹੀਂ ਇਹਨਾਂ ਨੇ ਇਸਲਾਮ ਦੇ ਕੀਦੇ ਨੂੰ ਜਾਣ ਕੇ ਵਿਗਾੜਿਆ ਹੋਇਆ ਉਹਨੂੰ ਡਿੰਗਾ ਕੀਤਾ ਹੋਇਆ ਤਲਤ ਜ਼ਹੂਰ ਮਲਕ ਤੁਹਾਡੇ ਸਾਹਮਣੇ ਖੜਾ ਹੋ ਕੇ ਬਾਜ਼ੂ ਖੜਾ ਕਰ ਕਰਕੇ ਕਹਿੰਦਾ ਉਹ ਦੱਸੋ ਤੇ ਸਹੀ ਕੁਰਾਨ ਦੇ ਵਿੱਚ ਕੋਈ ਆਇਤ ਹੈ ਕਿ ਨਬੀ ਪਾਕ ਤੋਂ ਬਾਅਦ ਨਬੀ ਕੋਈ ਨਹੀਂ ਕੋਈ ਹੈ ਆਇਤ ਦੱਸ ਮੈਨੂੰ ਪੱਪੂ ਮਲਕ ਕੋਈ ਕੁਰਾਨ ਦੀ ਆਇਤ ਹੈ ਪੂਰੇ ਕਾਦੀਆਨੀਆਂ ਦਾ ਇਹ ਬਿਹਤਰੀਨ ਮਸ਼ਗਲ ਹੈ ਕਿ ਤੁਸੀਂ ਕੁਰਾਨ ਤੋਂ ਸਾਨੂੰ ਹਯਾਤੋ ਵਫਾਤੇ ਮਸੀਹ ਤੇ ਗੱਲ ਕਰਕੇ ਨਾ ਹਯਾਤੇ ਮਸੀਹ ਸਾਬਤ ਕਰ ਦਿਓ ਖਤਮੇ ਨਬੂਆ ਸਾਬਤ ਕਰ ਦਿਓ ਤੇ ਅਸੀਂ ਹਾਰ ਜਾਵਾਂਗੇ ਤੁਸੀਂ ਜਿੱਤ ਜਾਓਗੇ ਸਿਰਫ ਤੁਸੀਂ ਕੁਰਾਨ ਤੋਂ ਸਾਬਤ ਕਰ ਦਿਓ ਇਹ ਤਾਂ ਪੂਰੀ ਕਾਦੀਆਨੀ ਜਮਾਤ ਬਾਰ ਬਾਰ ਸਾਨੂੰ ਚੈਲੰਜ ਕਰ ਸੁਬਹ ਤੋਂ ਲੈ ਕੇ ਸ਼ਾਮ ਤੱਕ ਲੱਗੀ ਰਹਿੰਦੀ ਕਿਉਂ ਕਿਉਂਕਿ ਵਿਗੜੇ ਨੇ ਸ਼ਾਖ ਟੇੜੀ ਹੋ ਚੁੱਕੀ ਹੈ
ਉਹਨਾਂ ਨੂੰ ਇਹ ਯਕੀਨ ਹੈ ਕਿ ਇਹ ਹੀ ਸਹੀ ਹੈ, ਇਹਦੀ ਡਾਇਰੈਕਸ਼ਨ ਇਹ ਹੀ ਹੈ। ਇਹਦੀ ਬਜਾਏ ਇੱਕ ਬੰਦਾ ਉਹਨੂੰ ਨਾ ਅਕੀਦੇ ਦਾ ਪਤਾ ਖਤਮੇ ਨਬੂਤ ਦਾ, ਨਾ ਉਹਨੂੰ ਈਸਾ ਅਲੈਹਿ ਸਲਾਮ ਦੀ ਹਯਾਤ ਵਫਾਤ ਦਾ ਪਤਾ ਹੈ, ਉਹਨੂੰ ਕਾਇਲ ਕਰਨਾ ਆਸਾਨ ਹੈ। ਇਹ ਇੰਜੀਨੀਅਰ ਨੇ ਚਵਲ ਮਾਰੀ ਹੈ, ਜਿਹੜੀ ਇੰਜੀਨੀਅਰ ਨੇ ਆਖਿਆ ਨਾ ਬਿਲਕੁਲ ਚਵਲ ਮਾਰੀ ਜਹਾਲਤ ਦਾ, ਉਹਨੇ ਇੰਜ ਸਮਝ ਲਓ ਕਿ ਜਹਾਲਤ ਖਿਲਾਰ ਦਿੱਤੀ, ਜਹਾਲਤ ਦੀ ਸਮੈਲ ਆ ਰਹੀ ਮੈਨੂੰ। ਤੇ ਅਮਰ ਭਾਈ ਕੁਐਸਚਨ ਹੈ, ਫਿਰ ਅਸੀਂ ਇੱਥੇ ਆਪਣੇ ਦੁਆਰ ਨਾਲ ਸਿਰ ਕਿਉਂ ਮਾਰਨੇ ਪਏ ਸੀ ਹਿੰਦੂਆਂ ਨੂੰ ਤੇ ਈਸਾਈਆਂ ਨੂੰ ਕਿਉਂ ਨਹੀਂ ਮੁਸਲਮਾਨ ਪੇ ਕਰਦੇ? ਟਾਈਮ ਤੁਸੀਂ ਤੇ ਮੈਂ ਕਿਉਂ ਪੇਥੇ ਦੇਨੇ ਆ? ਹਾਂ ਇਹ ਇਹ ਅੱਛਾ ਸਵਾਲ ਹੈ, ਬਹੁਤ ਅੱਛੇ। ਇਸ ਗੱਲੇ ਪੇ ਇੱਥੇ ਟਾਈਮ ਲਾਉਂਦੇ ਹਾਂ ਕਿ ਜਿਹੜੇ ਨੇ ਨਾ ਮੁਸਲਮਾਨ ਮੁਸਲਮਾਨਾਂ ਨੂੰ ਨੁਕਸਾਨ ਪਹੁੰਚਾ ਰਹੇ ਹੈ, ਇਹ ਮਿਰਜ਼ਾਇਤ ਮੁਸਲਮ ਕੌਮ ਦੀ ਵੀ ਦੁਸ਼ਮਣ, ਮੁਸਲਮ ਉਮਤ ਦੀ ਵੀ ਦੁਸ਼ਮਣ, ਪਾਕਿਸਤਾਨ ਦੀ ਵੀ ਦੁਸ਼ਮਣ, ਇਸਲਾਮੀ ਅਕੀਦੇ ਦੀ ਵੀ ਦੁਸ਼ਮਣ। ਜਦਕਿ ਹਿੰਦੂ ਤੇ ਸਿੱਖ ਤੇ ਈਸਾਈ ਸਾਰੇ ਆਪਣੇ ਆਪਣੇ ਘਰ ਵਸਦੇ ਨੇ, ਉਹਨਾਂ ਨੂੰ ਕਦੇ ਦਿਲਚਸਪੀ ਨਹੀਂ ਇਸਲਾਮ ਕੀ ਪਿਆ ਕਰਦਾ, ਮੁਸਲਮਾਨ ਕੀ ਪਿਆ ਕਰਦੇ ਨੇ, ਸਿਵਾਏ ਉਹਨਾਂ ਦੇ ਜਿਹੜੇ ਫੰਡਾਮੈਂਟਲਿਸਟ ਬੰਦੇ ਨੇ, ਬਾਕੀ ਤੋਂ ਆਪਣੀ ਆਪਣੀ ਹਾਲ ਚ ਮਸਤ ਨੇ ਸਾਰੀਆਂ ਕੌਮਾਂ। ਇਹ ਇੱਕ ਐਗਜ਼ਾਮਪਲ ਜਿਹੜੀ ਇੱਕ ਐਗਜ਼ਾਮਪਲ ਦੱਸ ਦਿੰਦਾ, ਹੁਣ ਮੈਂ ਰੋਡ ਤੇ ਜਾਵਾਂ ਜੀ, ਠੀਕ ਹੈ, ਹਾਈਵੇ ਤੇ ਜਾ ਰਿਹਾ, ਉੱਥੇ ਇੱਕ ਸਟਾਲ ਲੱਗਿਆ ਮੁਸਲਮਾਨਾਂ ਦਾ, ਕੁਰਾਨ ਵੰਡਦੇ ਨੇ ਪਿਆ, ਹਦੀਸ ਦੀ ਬੁੱਕ ਵੰਡਦੇ ਨੇ ਪਏ, ਜੌਨ ਲੰਘਿਆ, ਟੋਨੀ ਲੰਘਿਆ, ਦੋ ਚਾਰ ਗੋਰੇ ਲੰਘੇ ਨੇ, ਉਹਨਾਂ ਨੇ ਕੁਰਾਨ ਚੁੱਕਿਆ, ਉਹਨਾਂ ਪੜ੍ਹਿਆ, ਉਹ ਸੁਭਾਨ ਅੱਲਾਹ ਮਾਸ਼ਾ ਅੱਲਾਹ, ਉਹ ਮੁਸਲਮਾਨ ਹੋ ਗਏ ਨੇ। ਜਦੋਂ ਮੁਸਲਮਾਨ ਹੋ ਗਏ, ਇਹਨਾਂ ਨੂੰ ਪਤਾ ਚੱਲਿਆ ਕਿ ਯਾਰ ਅਸੀਂ ਅਹਿਮਦੀ ਹਾਂ, ਅਹਿਮਦੀ ਮੁਸਲਮਾਨ ਆ, ਠੀਕ ਹੈ, ਅਗਰ ਆਪਣੇ ਆਪ ਨੂੰ ਸਮਝ ਰਹੇ ਨੇ, ਉਹਨਾਂ ਨੂੰ ਸਾਨੂੰ ਸੁੰਨੀ ਮੁਸਲਮਾਨ ਕਰਦਿਆਂ ਈਜ਼ੀ ਹੋਏਗਾ, ਜਾਂ ਇੱਕ ਜੌਨ ਤੇ ਟੋਨੀ ਅਸੀਂ ਆਪਣੀਆਂ ਬੁੱਕਸ ਲੈ ਕੇ ਖੜ੍ਹੇ ਹੋ ਜਾਈਏ? ਅਹਿਮਦੀ ਅਗਰ ਰੋਡ 'ਤੇ ਖੜ੍ਹੇ ਨੇ, ਸਾਨੂੰ ਰਿਪ੍ਰਜੈਂਟ ਕਰ ਰਹੇ ਨੇ ਨਾ ਆਮਿਰ ਭਾਈ, ਤੁਸੀਂ ਦੁਨੀਆਂ 'ਚ ਉਹਨਾਂ ਨੂੰ ਇਸਲਾਮ, ਉਹਨੇ ਜਦੋਂ ਲੰਮਾ ਚੋਲਾ ਪਾਇਆ ਉਹਨਾਂ ਦੀ ਆਪਣੀ ਇਬਾਦਤ ਗਾਹਾਂ ਨੇ, ਤਾਂ ਦੁਨੀਆਂ ਨੇ ਤਾਂ ਉਹਨਾਂ ਨੂੰ ਮਸਜਿਦ ਹੀ ਸਮਝਣਾ ਹੈ ਨਾ, ਮੁਸਲਮਾਨ ਹੀ ਸਮਝਣਾ। ਅਸੀਂ ਚਲੋ ਬੇਸ਼ੱਕ ਉਹਨਾਂ ਨੂੰ ਸਮਝਦੇ ਹਾਂ ਕਿ ਉਹ ਕਿ ਸਾਨੂੰ ਹੁਣ ਥੋੜ੍ਹਾ ਜਿਹਾ ਤਸਲੀਮ ਕਰਨਾ ਪੈਣਾ ਹੈ ਕਿ ਇਹ ਇੱਕ ਹਕੀਕਤ ਹੈ, 135 ਸਾਲਾਂ ਤੋਂ ਇੱਕ ਹਕੀਕਤ ਹੈ। ਕੋਈ ਯਾਰ ਜੋ ਕੋਈ ਹੈ ਨੇ ਉਹ ਸਾਨੂੰ ਵੀ ਪਤਾ ਹੈ ਜਿੱਡੀ ਕੋਈ ਹਕੀਕਤ ਹੈਵੇ, ਲੇਕਿਨ ਇਹ ਜਿਹੜੀ ਤੇਰੀ ਸੋਚ ਹੈ ਕਿ ਉਹ ਮੁਸਲਮਾਨਾਂ ਨੂੰ ਰਿਪ੍ਰੈਜ਼ੈਂਟ ਕਰ ਰਹੇ ਨੇ, ਮੁਸਲਮਾਨਾਂ ਦਾ ਇਮੇਜ ਖਰਾਬ ਕਰ ਰਹੇ ਨੇ, ਮੁਸਲਿਮ ਉਮਤ ਦਾ ਇਮੇਜ ਖਰਾਬ ਕਰ ਰਹੇ ਨੇ। ਜਗ੍ਹਾ ਜਗ੍ਹਾ ਤੇ ਉਹ ਕਹਿ ਰਹੇ ਨੇ ਕਿ ਇਹ ਜਿਹੜੇ ਮੁਸਲਮਾਨ ਨੇ ਤੇ ਟੈਰੋਰਿਸਟ ਨੇ। ਅਸਲ ਇਸਲਾਮ ਹੈ ਕਿ 1 ਜਨਵਰੀ ਨੂੰ ਆ ਕੇ ਤੁਹਾਡੀਆਂ ਗੰਦ ਵਾਲੀਆਂ ਬੋਤਲਾਂ ਸਵੇਰੇ ਚੁੱਕਣੀਆਂ, ਕੰਡਮ ਚੁੱਕਣੇ, ਤੁਹਾਡੇ ਰਾਤ ਦੇ ਬੀਅਰ ਵਾਲੀਆਂ ਉਹ ਟਿਨ ਪੈਕ ਚੁੱਕਣੇ ਇੱਥੋਂ। ਅਸਲ ਇਸਲਾਮ ਇਹਦਾ ਨਾਂ ਹੈ, ਅਸਲ ਇਸਲਾਮ ਇਹਦਾ ਨਾਂ ਹੈ ਕਿ ਤੁਸੀਂ ਆਪਣੀਆਂ ਰੰਡੀਆਂ ਯੂਰਪ ਤੋਂ ਭੇਜੋ ਤੇ ਉਹਨਾਂ ਨਾਲ ਤੁਸੀਂ ਜ਼ਨਾਹ ਕਰੋ। ਅਸਲ ਇਸਲਾਮ ਹੈ ਜਿਹੜਾ ਸਾਡੇ ਨਬੀ ਨੇ ਤਲੀਫ, ਅਸਲ ਇਸਲਾਮ ਹੈ ਵੇ ਕਿ ਦੁਨੀਆਂ ਦੇ ਉੱਤੇ ਕੋਈ ਮੁਸਲਮਾਨ ਭਲੇ ਉਹਦੇ ਉੱਤੋਂ ਗੱਡ ਲੰਘ ਜੇ, ਉਹਦੀ ਇਬਾਦਤ ਗਾਹ ਗਿਰਾ ਦਿੱਤੀ ਜਾਏ, ਉਹਦੀਆਂ ਬੇਟੀਆਂ ਉਠਾ ਲਈਆਂ ਜਾਣ, ਉਹਦੇ ਤੇ ਜਹਾਦ ਫਰਜ਼ ਨਹੀਂ ਰਿਹਾ। ਕਿਉਂ? ਮਿਰਜ਼ਾ ਕਾਦਿਆਨੀ ਦੁਨੀਆਂ ਤੇ ਆ ਕੇ ਜਹਾਦ ਉਹਨੇ ਆਰਾਮ ਕਰਾ ਦਿੱਤਾ। ਭਾਈ ਉਹ ਇਸਲਾਮ ਦਾ ਇਮੇਜ ਖਰਾਬ ਪਿਆ ਕਰਦੇ ਨੇ, ਇਸਲਾਮ ਨੂੰ ਰੀਪ੍ਰਜੈਂਟ ਨਹੀਂ ਪਿਆ ਕਰਦੇ, ਉਹ ਮੁਸਲਮਾਨਾਂ ਦਾ ਮੂੰਹ ਕਾਲਾ ਪਿਆ ਕਰਦੇ ਨੇ, ਇਹੋ ਹੀ ਤਾਂ ਗੱਲ ਹੈ। ਇਹਦੇ ਨਾਲ ਅਮਰ ਭਾਈ, ਅਗਰ ਇੱਕ ਦਿਨ ਰਾਤੀ ਗੋਰੇ ਗੰਦ ਪਾਉਣ, ਸੁਬਾਹ ਉੱਠ ਕੇ ਮੁਸਲਮਾਨ ਉਸ ਗੰਦ ਸਾਫ਼ ਕਰ ਸਕਣ, ਤੇ ਸਾਜੀ ਸਾਡਾ ਇਮੇਜ ਅੱਛਾ ਹੋ ਰਿਹਾ ਜਾਂ ਬੁਰਾ ਹੋ ਰਿਹਾ ਯਾਰ? ਇਮਰਾਨ ਖਾਨ ਨੇ ਆਖਿਆ ਜਿੱਡੀ ਮੈਂ ਮੈਂਟੈਲਿਟੀ ਜਾਣਨਾ ਨਾ ਗੋਰੇ ਦੀ, ਤੁਸੀਂ ਨੀ ਜਾਣਦੇ। ਗੋਰਾ ਜਿੰਨਾ ਬੰਦਾ ਲਿਫ ਕੇ ਉਹਦੇ ਨਾਲ ਗੱਲ ਕਰਦਾ, ਜਿੰਨਾ ਨੀਵਾਂ ਹੋ ਕੇ ਉਹਦੇ ਨਾਲ ਗੁਲਾਮਾਨਾ ਸੋਚ ਨਾਲ ਗੱਲ ਕਰਦਾ, ਇੰਨੀ ਉਹਦੇ ਤੋਂ ਨਫ਼ਰਤ ਕਰਦਾ। ਜਿੰਨਾ ਉਹਦੀ ਅੱਖ ਚੱਕ ਪਾ ਕੇ ਗੱਲ ਕਰਦਾ, ਉਨਾ ਉਹਦੇ ਦਿਲ 'ਚ ਉਹਦੀ ਇੱਜ਼ਤ ਪੈਦਾ ਹੁੰਦੀ ਕਿ ਇਹ ਬੰਦਾ ਘਰ ਘਰਾਣੇ ਵਾਲਾ। ਤੇਰਾ ਤਾਂ ਦਿਮਾਗ ਖਰਾਬ ਹੈ। ਇਹ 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 ਇਮੇਜ ਸਹੀ ਹੁੰਦਾ ਪਿਆ? 1 ਜਨਵਰੀ ਨੂੰ ਉਹਨਾਂ ਦੀ ਗੁਲਾਮਾਨਾ ਜਾ ਕੇ ਸੋਚ ਦੇ ਤਹਿਤ ਉਹਨਾਂ ਦਾ ਗੰਦ ਕੀਤੀ ਹੈ। ਅਮਰ ਭਾਈ, ਮੈਂ ਤੁਹਾਨੂੰ ਸਿੰਘਾਂ ਦੀ ਐਗਜ਼ਾਮਪਲ ਦੇਣਾ। ਅੱਲਾਹ ਦੀ ਕਸਮ, ਇੱਥੇ ਸਿੱਖਾਂ ਦਾ ਕੋਈ ਫੈਸਟੀਵਲ ਹੁੰਦਾ ਨਾ, ਕੋਈ ਵੀ ਫੈਸਟੀਵਲ ਹੁੰਦਾ, ਉਹ ਸਹੀ ਇੱਥੇ ਵੱਡੇ ਵੱਡੇ ਬਾਜ਼ਾਰ ਲਾਉਂਦੇ ਨੇ, ਸਬੀਲਾਂ ਲਾਉਂਦੇ ਨੇ, ਖਾਣੇ ਦਿੰਦੇ ਨੇ, ਲੰਗਰ ਦਿੰਦੇ ਨੇ, ਦੂਜੇ ਦਿਨ ਸਾਫ਼ ਸੁਥਰਾ ਹੁੰਦਾ ਉਹ, ਠੀਕ ਹੈ। ਅਤੇ ਕਿਆ ਉਹਨਾਂ ਦਾ ਇਮੇਜ, ਮੈਂ ਬੀਂਗ ਏ ਮੁਸਲਿਮ, ਮੈਂ ਕਹਿੰਦਾ ਵਾਹ ਯਾਰ, ਇੰਨੇ ਸਫਾਈ ਪਸੰਦ ਲੋਕ ਨੇ, ਇਹ ਤਾਂ ਇਹਨਾਂ ਨੇ ਤਾਂ ਬਿਲਕੁਲ ਸ਼ੀਸ਼ੇ ਆ ਕਰ ਖੜੀਆਂ ਨੇ ਰੋਡਾਂ। ਅਤੇ ਇਸੇ ਤਰ੍ਹਾਂ ਅਗਰ ਮੁਸਲਮਾਨ ਜਾਂ ਅਹਿਮਦੀ ਅਗਰ ਕਰਦੇ ਨੇ, ਤਾਂ ਬੀਂਗ ਏ ਮੁਸਲਿਮ ਮੈਂ ਵੀ ਖੁਸ਼ ਹੋਊਂਗਾ, ਚੱਲ ਯਾਰ ਕੋਈ ਤਾਂ ਸਾਡੇ ਨਾਂ 'ਤੇ ਇੱਕ ਚੰਗਾ ਕੰਮ ਕਰ ਰਿਹਾ ਨਾ। ਇਸ ਗੱਲੇ ਕਿ ਤੇਰੇ ਸਿਰ 'ਚ ਸ਼ੈਕ ਹੋਣੀ ਨਾ, ਆਪਣਾ ਗੰਦ ਪਾਇਆ, ਆਪਣਾ ਗੰਦ ਪਾਇਆ ਬੰਦੇ ਨੂੰ ਸਾਫ਼ ਕਰਨਾ ਬੰਦੇ ਦੀ ਸ਼ਖਸੀਅਤ ਨੂੰ ਨਿਖਾਰਦਾ। ਬਿਲਕੁਲ ਕਹਿੰਦੇ ਆ ਕਿ ਸਿੱਖਾਂ ਨੂੰ ਮੈਂ ਵੇਖਿਆ ਕਿ ਉਹਨਾਂ ਨੇ ਆਪਣੇ ਫੈਸਟੀਵਲ ਨੂੰ
ਸੈਲੀਬ੍ਰੇਟ ਕਰਨ ਤੋਂ ਬਾਅਦ ਉਹ ਪੂਰਾ ਜ਼ੋਨ ਸਾਫ਼ ਕਰ ਦਿੱਤਾ, ਬਹੁਤ ਅੱਛੀ ਗੱਲ ਹੈ, ਉਹਨਾਂ ਨੇ ਆਪਣਾ ਇਮੇਜ ਖੂਬਸੂਰਤ ਬਣਾਇਆ, ਲੇਕਿਨ ਕਿਸੇ ਦਾ ਗੰਦ ਪਾਇਆ ਫ੍ਰੀ 'ਚ ਜਾ ਕੇ ਚੁੱਕਣਾ, ਇਹ ਆਪਣੇ ਇਮੇਜ ਨੂੰ ਖਰਾਬ ਕਰਦਾ, ਤੁਹਾਡਾ ਗੁਲਾਮਾਨਾ ਸੋਚ ਦੀ ਅਕਾਸੀ ਕਰਦਾ ਹੈ ਕਿ ਤੁਸੀਂ ਇੱਕ ਗੁਲਾਮਾਨਾ ਸੋਚ ਦੇ ਮਾਲਕ ਇਨਸਾਨ। ਸਿੰਘਾਂ ਨੇ ਇੱਥੇ ਉਹ ਸੈਂਟਰ ਬਣਾਏ ਹੋਏ ਨੇ ਜਿੱਥੇ ਗਰੀਬ ਬੇਵਾ ਜਾਂ ਸ਼ਰਾਬੀ ਸ਼ਰੂਬੀ ਆ ਕੇ ਰਾਤ ਗੁਜ਼ਾਰ ਸਕਦੇ ਨੇ, ਠੀਕ ਹੈ, ਵਿਦਆਊਟ ਐਨੀ ਕੋਸਟ ਉਹਨਾਂ ਨੂੰ ਫ੍ਰੀ ਫੂਡ ਦਿੱਤਾ ਜਾਂਦਾ ਹੈ, ਰਿਹਾਇਸ਼ ਦਿੱਤੀ ਜਾਂਦੀ ਹੈ। ਅਗਰ ਇਹ ਵਾ ਜੇ ਕੰਮ ਮੈਨੂੰ ਨਹੀਂ ਪਤਾ ਕਰਦੇ ਨਹੀਂ ਕਰਦੇ ਨੇ ਜਾਂ ਨਹੀਂ ਕਰਦੇ, ਅਗਰ ਕਰਦੇ ਨੇ ਕਿਆ ਇਹ ਵੀ ਗੁਲਾਮਾਨਾ ਸੋਚੇ ਕਿ ਤੁਸੀਂ ਇੱਕ ਆਪਣਾ ਇਬਾਦਤਗਾਹ ਦੇ ਦਰਵਾਜ਼ੇ ਖੋਲ੍ਹੋ ਜਾਂ ਕਿਸੇ ਹੋਰ ਚੀਜ਼ ਦੇ ਦਰਵਾਜ਼ੇ ਖੋਲ੍ਹੋ ਕਿ ਕੋਈ ਆ ਜਾਏ ਬੰਦਾ। ਯਾਰ ਗੱਲ ਕਿਹੜੇ ਕਿਹੜੇ ਜਾ ਰਹੀ ਹੈ, ਮਕਸਦ ਮੇਰਾ ਜਿਹੜੇ ਸਹੀ ਕੰਮ ਕਰਦੇ ਨੇ ਨਾ ਸਾਨੂੰ ਮੰਨਣੇ ਚਾਹੀਦੇ ਨੇ। ਇਹ ਜਿਹੜੀ ਗੱਲ ਤੂੰ ਕੀਤੀ ਹੈ ਇਹਦੀ ਤਾਂ ਕੋਈ ਤੇਰੇ ਕੋਲ ਦਲੀਲ ਹੀ ਕੋਈ ਨਹੀਂ, ਨਾ ਉਹਨਾਂ ਨੇ ਕੋਈ ਇਸ ਤਰ੍ਹਾਂ ਦਾ ਸੈਂਟਰ ਬਣਾਇਆ। ਸਿੱਖਾਂ ਦਾ ਜਿਹੜਾ ਗੁਰਦੁਆਰੇ ਨੇ ਇੱਥੇ ਬਣੇ, ਇਟਲੀ 'ਚ ਵੀ ਬਣੇ ਨੇ ਅਤੇ ਯੂਰਪ ਪੂਰੇ 'ਚ ਜਿੱਥੇ ਜਿੱਥੇ ਉਹਨਾਂ ਨੇ ਬਣਾਏ ਨੇ, ਬਿਲਕੁਲ ਠੀਕ ਹੈ ਕਿ ਉੱਥੇ ਸਿੱਖਾਂ ਦੀ ਕਮਿਊਨਿਟੀ ਦਾ ਕੋਈ ਬੰਦਾ ਜਾਏ ਉਹਨੂੰ ਉੱਥੇ ਉਹਦਾ ਖਾਣਾ ਵੀ ਮਿਲਦਾ ਹੈ, ਰਿਹਾਇਸ਼ ਵੀ ਮਿਲਦੀ ਹੈ, ਬੇਸ਼ੱਕ ਹਫ਼ਤਾ ਟਿਕ ਜੇ, ਮਹੀਨਾ ਟਿਕ ਜੇ, ਰੋਟੀ ਵੀ ਦੋਏ ਟਾਈਮ ਲੱਭੇਗੀ ਅਤੇ ਬਿਸਤਰਾ ਵੀ ਲੱਭੇਗਾ ਅਤੇ ਰਾਤ ਨੂੰ ਸੌਣ ਦਾ ਉੱਥੇ ਬੰਦੋਬਸਤ ਹੋਏਗਾ, ਬਿਲਕੁਲ ਠੀਕ ਹੈ। ਉਹ ਤਾਂ ਉਹ ਆਪਣੀ ਕਮਿਊਨਿਟੀ ਦੀ ਉਹ ਬੜੀ ਅੱਛੀ ਇੱਕ ਉਹਨਾਂ ਦੀ ਹੈ ਵੇ ਚਾਲ, ਲੇਕਿਨ ਇਹਨਾਂ ਨੇ ਮਿਰਜ਼ਾਈਆਂ ਨੇ ਤਾਂ ਇਸ ਤਰ੍ਹਾਂ ਦੀ ਕੋਈ ਨੇਕੀ ਦੁਨੀਆਂ ਦੇ ਉੱਤੇ ਨਹੀਂ ਕੀਤੀ ਹੈ। ਕਿਹੜਾ ਕੰਮ ਪੇ ਕਰਦੇ ਨੇ, ਇਹ ਤਾਂ ਲੋਕਾਂ ਦੀਆਂ ਜੜ੍ਹਾਂ ਵੱਢਦੇ ਪਏ ਨੇ, ਇਹ ਤਾਂ ਮੁਸਲਮਾਨਾਂ ਦੀਆਂ ਜੜ੍ਹਾਂ ਵੱਢਦੇ ਪਏ ਨੇ। ਜਾ ਕੇ ਵੇਖ ਕਿਸੇ ਮੁਸਲਮਾਨ ਨਾਲ ਇਹਨਾਂ ਨੇ ਕਦੇ ਕੋਈ ਹਮਦਰਦੀ ਕੀਤੀ? ਮੈਂ ਕਿਹਾ ਸਭ ਤੋਂ ਵੱਡੀ ਤਾਂ ਜਿੱਥੇ ਜਾਏ ਪੈਦਾਇਸ਼ ਹੈ, ਜਿੱਥੋਂ ਇਹ ਪਾਕਿਸਤਾਨ ਟੁਰੇ ਨੇ ਉਹਦੇ ਖਿਲਾਫ਼ ਇਹ ਜਾ ਕੇ ਅਤੇ ਬੀਜ ਪਾਉਂਦੇ ਨੇ ਪਏ ਅਤੇ ਜਾ ਕੇ ਯੂਰਪੀ ਯੂਨੀਅਨ ਨੂੰ ਅਤੇ ਦੂਜਿਆਂ ਤਰੀਜਿਆਂ ਨੂੰ ਰੋ ਰੋ ਕੇ ਅਤੇ ਝੋਲੀਆਂ ਕਰ ਕਰ ਕਹਿੰਦੇ ਨੇ ਵੀ ਪਾਕਿਸਤਾਨ ਦੇ ਉੱਤੇ ਪ੍ਰੈਸ਼ਰ ਪਾਓ, ਹਿਊਮਨ ਰਾਈਟਸ ਵਾਲਿਆਂ ਨੂੰ ਕਹਿੰਦੇ ਨੇ ਪਾਕਿਸਤਾਨ ਉੱਤੇ ਪ੍ਰੈਸ਼ਰ ਪਾਓ। ਆਪਣੇ ਕਾਨੂੰਨ ਹੁੰਦੇ ਨੇ ਉਹ ਤੇ ਫਿਰ ਕਿਸੇ ਦੇ ਕਹਿਣੇ ਤੇ ਕੋਈ ਨਹੀਂ ਚੇਂਜ ਕਰਦਾ। ਨਹੀਂ ਸਾਡੇ ਜਿਹੜੇ ਹੁਕਮਰਾਨ ਨੇ ਸਿਆਸਤਦਾਨ ਤੇਰੇ ਉਹਨਾਂ ਨੂੰ ਯੂਰਪੀ ਯੂਨੀਅਨ ਆਖੇ ਦੇ ਤੇ ਇਹਨੂੰ ਜੇ ਪੁੱਤਰ ਹੀ ਨਹੀਂ ਆਣ ਤੇ ਲੰਮੇ ਪੈ ਜਾਣਗੇ। ਨਹੀਂ ਮਾਰਦੇ ਨੇ ਕਿ ਬਈ ਸਾਡੀ ਮਦਦ ਕਰੋ, ਸਾਨੂੰ ਰਲੋ, ਅਸੀਂ ਤਕਲੀਫ ਕੀ ਹੈ, ਸਾਨੂੰ ਇਹਨਾਂ ਕਾਫਰ ਕਰਾਰ ਦਿੱਤਾ, ਹੋਰ ਕੀ ਤਕਲੀਫ ਹੈ? ਤੁਹਾਡੀਆਂ ਇਬਾਦਤ ਗਾਹਾਂ ਦੇ ਬਾਹਰ ਬਗੈਰ ਤੁਸੀਂ ਇਸ ਬਾਵਜੂਦ ਇਸ ਦੇ ਕਿ ਤੁਸੀਂ ਆਈਨੇ ਪਾਕਿਸਤਾਨ ਦਾ ਖੁੱਲ੍ਹਾ ਇਨਕਾਰ ਕਰਦੇ ਹੋ। ਇਹ ਇਲੈਕਸ਼ਨ ਹੋਇਆ ਕੱਲ੍ਹ, ਸਾਰੀ ਮਿਰਜ਼ਾਈ ਕਮਿਊਨਿਟੀ ਨੂੰ ਆਰਡਰ ਜਾਰੀ ਕੀਤਾ ਗਿਆ ਵੋਟ ਨਹੀਂ ਪਾਉਣਾ ਤੁਸੀਂ। ਬਈ ਤੁਸੀਂ ਉਸ ਟਾਈਮ ਸ਼ਾਇਦ ਸੋਲੀਮ ਬਾਈ ਤੂੰ ਪਹਿਲੇ ਆਣੇ ਤੋਂ ਪਹਿਲੇ ਮੈਂ ਪਹਿਲੇ ਕਹਿ ਚੁੱਕਿਆ ਇਲੈਕਸ਼ਨ ਉਹਨਾਂ ਨੇ ਬਾਈਕਾਟ ਕੀਤਾ ਤੇ ਉਹਨਾਂ ਦਾ ਰਾਈਟ ਹੈ ਇਹਤਜਾਜ ਦਾ ਰਾਈਟ ਹੈ ਦੁਨੀਆ ਚ ਆਰਮਤ ਦਾ ਬਾਹਰ ਕੋ ਮਾਰ ਬੰਦੇ ਹੈ ਵੀ ਨਹੀਂ ਕੀਤਾ ਤਾਂ ਕੋਈ ਮਸਾਲਾ ਕਿਉਂ ਖਾੜ ਲਿਆ? ਨਹੀਂ ਉਹ ਸੁਣ ਤੇ ਲੈ ਨਾ, ਗੱਲ ਤੇ ਪੂਰੀ ਹੋ ਲੈਂਦੇ ਘਰ। ਮੈਂ ਇਹ ਕਹਿੰਦਾ ਕਿ ਜਿਹੜੀ ਕਮਿਊਨਿਟੀ ਨੇ ਪਾਕਿਸਤਾਨ ਦੇ ਆਇਨ ਦਾ ਬਾਈਕਾਟ ਕੀਤੇ ਆਵੇ, ਪਾਕਿਸਤਾਨ ਦੀ ਤਮੀਰੀ ਪ੍ਰੋਗਰਾਮ ਦੇ ਵਿੱਚ ਪਾਰਟਿਸਪੇਟ ਨਾ ਕਰਨ ਦੀ ਕਸਮ ਖਾਧੀ ਹੋਵੇ, ਉਸ ਕਮਿਊਨਿਟੀ ਦੀ ਇਬਾਦਤਗਾਹ ਦੇ ਬਾਹਰ ਜਾ ਕੇ ਸਾਡੀ ਪੁਲਿਸ ਪਹਿਰਾ ਵੀ ਦਿੰਦੀ ਹੈ, ਪਾਕਿਸਤਾਨ ਵਿੱਚ ਟੈਕਸ ਪੇ ਕਰਦੀ ਹੈ, ਉਹਨਾਂ ਦਾ ਦਫਾ ਵੀ ਕਰਦੀ ਹੈ। ਦੇਖੋ ਆਸਾਨ ਕਰਦੀ ਹੈ, ਆਸਾਨ ਕਰਦੀ ਹੈ ਪੁਲਿਸ, ਅਗਰ ਉਹ ਦਫਾ ਕਰਦੀ ਹੈ ਉਹਨਾਂ ਦਾ ਫਰਜ਼ ਹੈ, ਸਟੇਟ ਦਾ ਫਰਜ਼ ਹੈ, ਆਸਾਨ ਵੀ ਕਰਦੀ ਹੈ, ਆਸਾਨ ਵੀ ਕਰਦੀ ਹੈ। ਜਿਹੜੇ ਆਇਨ ਦੇ ਬਾਗੀ ਹੋਣ ਨਾ, ਸੂਫੀ ਮੁਹੰਮਦ ਹੋਰੀ ਨਹੀਂ ਆਇਨ ਦੇ ਬਾਗੀ, ਉਹ ਜਿਹੜੇ ਆਇਨ ਦੀ ਗੱਲ ਕਰਦੇ ਹੋ, ਪਾਕਿਸਤਾਨ ਆਰਮੀ ਕਿੰਨੀ ਵਾਰੀ ਆਇਨ ਤੋੜਿਆ ਯਾਰ, ਤੁਸੀਂ ਅਜੀਬ ਗੱਲ ਕਰਦੇ ਹੋ ਪਏ। ਹੁਣ ਪੁੱਠੇ ਪਾਸੇ ਨਾ ਨਾ ਜਾ ਕੇ ਪੁੱਠੀ ਖੁੱਡ 'ਚ ਨਾ ਨਾ ਹੱਥ ਧੋਣ, ਮੈਂ ਜਿਹੜੀ ਗੱਲ ਪਿਆ ਕਰਨਾ ਵਾਂ, ਜਿਹੜੇ ਆਇਨ ਪਾਕਿਸਤਾਨ ਦੇ ਬਾਗੀ ਨੇ, ਜਿਹੜੇ ਕਹਿੰਦੇ ਨੇ ਕਿ ਅਸੀਂ ਆਇਨ ਪਾਕਿਸਤਾਨ ਨੂੰ ਮੰਨਦੇ ਹੀ ਨਹੀਂ ਆ, ਥੋੜਾ ਕਰਦਾ ਬਹੁਤਾ ਕਰਦਾ, ਆਇਨ ਤੇ ਅਮਲ ਹੋਰ ਚੀਜ਼ ਹੈ। ਇੱਕ ਬੰਦਾ ਉਹਦੀ ਬਗਾਵਤ ਐਲਾਨ ਕਰਦਾ, ਕਹਿੰਦੇ ਆਇਨ ਗਲਤ ਹੈ, ਮੈਂ ਇਸ ਆਇਨ ਨੂੰ ਨਹੀਂ ਮੰਨਦਾ, ਮੇਰੇ ਕਿਹਦੇ ਖਿਲਾਫ਼ ਹੈ? ਇੰਗਲੈਂਡ ਦੇ ਅੰਦਰ ਮੁੰਡਾ ਮੁੰਡੇ ਨਾਲ ਸ਼ਾਦੀ ਕਰ ਸਕਦਾ, ਮੈਂ ਨਹੀਂ ਮੰਨਦਾ, ਮੈਂ ਕਹਿੰਦਾ ਮੇਰੇ ਇਮਾਨ ਦੇ ਖਿਲਾਫ਼ ਹੈ ਤੇ ਉਹ
ਗੋਰੇ ਕੀ ਮੁੱਕੀ ਕਰਨ ਕੇ ਮੈਨੂੰ ਕਹਿਣ ਤੂੰ ਗਦਾਰ ਹੀ ਲੈਣ ਦਾ ਇੰਝ ਨਹੀਂ ਹੋ ਯਾਰ ਥੋੜ੍ਹੀ ਜਿਹੀ ਮੈਚੋਰ ਸੋਚ ਅਪਣਾਓ ਸਾਰੇ ਮੁਸਲਮਾਨੋ ਮਜ਼ਹਬ ਕੰਮ ਕਰ ਸਕੀ ਲਿਆਦਾ ਉਹ ਆਪਣਾ ਨੁਕਸਾਨ ਇਲੈਕਸ਼ਨ ਵਿੱਚ ਪਾਰਟਿਸਪੇਟ ਹੋ ਕੇ ਨਾ ਹੋ ਕੇ ਆਪੇ ਕਰ ਰਹੇ ਨੇ ਨੁਕਸਾਨ ਇੱਕ ਸਵਾਲ ਦਾ ਜਵਾਬ ਦੇ ਦਿੰਦੇ ਜਾਂ ਇਹ ਜਿਹੜੀ ਸਪਾਈ ਸਪਾਈ ਮੱਕੇ ਮਦੀਨੇ ਜਾ ਕੇ ਵੀ ਕਰਦੇ ਨੇ ਜਾਂ ਸਿਰਫ ਯੂਰਪ ਵਿੱਚ ਹੀ ਕਰਦੇ ਨੇ ਨਹੀਂ ਨਹੀਂ ਸਿਰਫ ਗੋਰਿਆਂ ਦੀ ਮੱਕੇ ਮਦੀਨੇ ਤੋਂ ਆਂਦਾ ਮੈਨੂੰ ਉਹ ਤਫਜ਼ ਹਾਸਲ ਨਹੀਂ ਆ ਜਿਹੜਾ ਮੈਨੂੰ ਬਰਤਾਨਵੀ ਹਕੂਮਤ ਦੇ ਜ਼ੇਰੇ ਸਾਇਆ ਤਫਜ਼ ਹਾਸਲ ਹੈ ਨਾ ਮਿਰਜ਼ਾ ਕਾਦੀਆਨੀ ਨੇ ਕਿਹਾ ਇਹ ਮੈਨੂੰ ਮੁਸਲਮਾਨਾਂ ਦੀ ਖਿਲਾਫਤ ਦੇ ਜ਼ੇਰੇ ਸਾਇਆ ਤਫਜ਼ ਹਾਸਲ ਨਹੀਂ ਆਇਆ ਜਿਹੜਾ ਮੈਨੂੰ ਬਰਤਾਨਵੀ ਹਕੂਮਤ ਦੇ ਜ਼ੇਰੇ ਸਾਇਆ ਤਫਜ਼ ਮਿਲਿਆ ਉੱਥੇ ਜਾ ਕੇ ਕਾਹਨੂੰ ਸਾਫ਼ ਕਰਦੀਆਂ ਦੂਸਰੀ ਕੌਮ ਦੀ ਗੰਦਗੀ ਜਾ ਕੇ ਚੁੱਕਣਾ ਇਹ ਜ਼ਿਹਨੀ ਗੁਲਾਮੀ ਦੀ ਅਕਾਸੀ ਏ ਇਹ ਜਿਹੜੀ ਕੌਮ ਕਰਦੀ ਏ ਉਹ ਆਪਣਾ ਇਮੇਜ ਖਰਾਬ ਵੀ ਕਰਦੀ ਉਹ ਨਾਲ ਦੂਜਿਆਂ ਦਾ ਤਾਂ ਨਾ ਖਰਾਬ ਕਰੇ ਕਿ ਮੁਸਲਮਾਨ ਇੰਝ ਦੇ ਹੋਣੇ ਚਾਹੀਦੇ ਨੇ ਇਸਲਾਮ ਇਹਦਾ ਨਾਂ ਹੈ ਉਹ ਇਹ ਗੰਦ ਆਪਣਾ ਕੋਲ ਰੱਖਣੇ ਆਪਣਾ ਮੂੰਹ ਕਾਲਾ ਕਰਨ ਸਾਡਾ ਤਾਂ ਨਾ ਨਾਲ ਕਾਲਾ ਕਰਨਾ ਅਸੀਂ ਮੁਸਲਮਾਨ ਹਾਂ ਅਤੇ ਇਸਲਾਮ ਦਾ ਇਹ ਸਹੀ ਤਸਵਰ ਹੈ ਕਿ ਤੁਸੀਂ ਜਾ ਕੇ ਇਹਨਾਂ ਦੇ ਗੋਰੀਆਂ ਗੋਰਿਆਂ ਦੇ ਕੰਡਮ ਚੁੱਕੋ ਸਵੇਰੇ ਜਾ ਕੇ 1 ਜਨਵਰੀ ਨੂੰ ਅਤੇ ਬੀਅਰ ਵਾਲੇ 3 ਪੈਕ ਚੁੱਕੋ ਅਤੇ ਆਖੋ ਅਸੀਂ ਵਕਾਰ ਅਮਲ ਪੇ ਕਰਨੇ ਉਹ ਮੁਸਲਮਾਨਾਂ ਦਾ ਤਾਂ ਨਾ ਮੂੰਹ ਕਾਲਾ ਕਰੋ ਤੁਸੀਂ ਆਪਣਾ ਕਰਨਾ ਜੋ ਮਰਜ਼ੀ ਕਰੋ ਆਖੀ ਸਾਡਾ ਇਸਲਾਮ ਨਾਲ ਕੋਈ ਤਲਕ ਨਹੀਂ ਅਸੀਂ ਦੁਨੀਆਂ ਦੇ ਪੀਸਫੁਲ ਕਮਿਊਨਿਟੀ ਹਾਂ ਨਵੀਂ ਅਲੱਗ ਥਲੱਗ ਸਾਡਾ ਮਜ਼ਹਬ ਹੈ ਅਸੀਂ ਇਹ ਕੰਮ ਕਰ ਦੇ ਬੋਲ ਬੋਲਣ ਦੇ ਇੱਕ ਬੜਾ ਲੇਕਿਨ ਤੁਸੀਂ ਅਗਰ ਆਪਣੇ ਆਪ ਨੂੰ ਮੁਸਲਮਾਨਾਂ ਨਾਲ ਅਟੈਚ ਕਰਕੇ ਐਸੀ ਗੰਦੀ ਹਰਕਤ ਪੇ ਕਰਦੇ ਹੋ ਜਿਹਦੇ ਨਾਲ ਕੋਈ ਮੁਸਲਮ ਕੌਮ ਦਾ ਇੱਕ ਬੰਦਾ ਵੀ ਐਗਰੀ ਨਹੀਂ ਹੈ ਕਿ ਤੁਸੀਂ ਜਾ ਕੇ ਤੇ ਦੂਜੀ ਕੌਮ ਦਾ ਗੰਦ ਚੁੱਕੋ 1 ਜਨਵਰੀ ਨੂੰ ਮੈਂ ਤੇ ਇੱਕ ਬੰਦਾ ਬਣ ਗਿਆ ਤੇ ਜਾ ਜਾ ਕੇ ਉਹਨਾਂ ਦੇ ਨਾਲ 1 ਜਨਵਰੀ ਨੂੰ ਚੁੱਕਿਆ ਘਰ ਚੁੱਕੇ ਆ ਉਹ ਯਾਰ ਮੇਰੇ ਕੋਲ ਤਾਂ ਵੇਲਾ ਟਾਈਮ ਨਹੀਂ ਹੈ ਲੇਕਿਨ ਮੈਂ ਆਪਸ ਨਹੀਂ ਕਰਦਾ ਲੇਕਿਨ ਮੈਂ ਐਪਰੀਸ਼ੀਏਟ ਕਰਦਾ ਜਿਹੜਾ ਬੰਦਾ ਕਰਦਾ ਹੈ ਉਹਨਾਂ ਦੇ ਕੁੜੀਆਂ ਮੁੰਡੇ ਸੈਂਟਰਮ ਚ ਉੱਥੇ ਜਾ ਕੇ ਚੁੱਕ ਗੰਦ ਉਹਨਾਂ ਦਾ ਇੰਡੀਆ ਵੀ ਥੋੜਾ ਗੰਦ ਹੈ ਇੰਡੀਆ ਵੀ ਚਲੇ ਜਾ ਅਗਰ ਤੂੰ ਐਗਰੀ ਹੈ ਪੰਜਵੀਂ ਵਾਰੀ ਪਿਆਨਾ ਮੇਰੀ ਗੱਲ ਨੂੰ ਨਾ ਟੋਕ ਮੈਨੂੰ ਗੱਲ ਕਰ ਲੈਂਦੇ ਦੇਖੋ ਮੇਰੇ ਸੋਹਣਿਓ ਅੱਲਾਹ ਦੇ ਨਬੀ ਸੱਲੱਲਾਹੁ ਅਲੈਹਿ ਵਸੱਲਮ ਨੇ ਫਰਮਾਇਆ ਕਿ ਜਦੋਂ ਤੁਸੀਂ ਬਿਸਤਰ ਤੇ ਰਾਤ ਨੂੰ ਸੌਣ ਲੱਗੋ ਆਪਣਾ ਬਿਸਤਰ ਝਾੜ ਲਿਆ ਕਰੋ ਅੱਲਾਹ ਦੇ ਨਬੀ ਸੱਲੱਲਾਹੁ ਅਲੈਹਿ ਵਸੱਲਮ ਇੰਨੇ ਸਾਫ਼ ਸੁਥਰੇ ਤੇ ਪਾਕੀਜ਼ਾ ਸਨ ਆਪ ਨੂੰ ਸਾਫ਼ ਢੂੰਡਣ ਤੁਰਿਆ ਕਦਮ ਗੱਲ ਕਰ ਲੈ ਤੁਹਾਡੇ ਕਿੰਨੇ ਕੋ ਇੰਜ ਦਾ ਕਰ ਮੈਨੂੰ ਗੱਲ ਕਰ ਲੈਣ ਦਿਓ ਫਿਰ ਗੱਲ ਕਰਿਓ ਤੁਸੀਂ ਤੁਹਾਨੂੰ ਮੌਕਾ ਦੇਣਾ ਓਕੇ ਮੇਰੇ ਸੋਹਣੇ ਅੱਲਾਹ ਦੇ ਨਬੀ ਸੱਲੱਲਾਹੁ ਅਲੈਹਿ ਵਸੱਲਮ ਇੰਨੇ ਪਾਕ ਤੇ ਸਾਫ਼
वजूद दे मालक सन ते साफ सुथरा लिबास पांदे सन के खुशबूदार नबी के आपने एक साबी आया ते आप नूं तलाश करन लगा ते वो कहंदा मैं नबी अलैहि सलातो वसलाम दी गली विचों जिधरों खुशबू आई मैं उस खुशबू दे पिछे टुर पिया ते जाके वेख्या ते मस्जिद नबी दे विच नबी अलैहि सलातो वसलाम यमनी चादर उत्ते लई ते सुते सी लेटे सी खुशबू दे पिछे चल के कहंदे मैनूं नबी दे जिस्म चों इंज खुशबू आंदी सी आप दा नबी अलैहि सलातो वसलाम दा जिहड़ा जिस्म है हमेशा पाक साफ रखण दी आदत सी मसवाक करन दी आदत सी वाल साफ रखण दी आदत सी दंद साफ करन दी आदत सी अपना बिस्तर साफ करन दी आदत सी अपनियां जुत्तियां तक खुद गण लैंदे सी इहदा नां है सफाई निसफ ईमान है कि तुसीं अपने आप नूं साफ सुथरा ते ऑर्गेनाइज रखो ना कि तुसीं किसी दूसरी कौम दे जाके ते गंदे कंडम चुको ते गंदे टिन पैक चुको गंद आले ये अल्लाह दे नबी दी तलीम नहीं ना साहबा ने काम कीता ना साडी उम्मत च सवा 1400 सदियों च किसी ने काम कीता जिहड़ा ये काम है इनू असीं किस तरह आखिए पॉजिटिव है कि मैं इनू नैगेटिव करन लगे हाँ साडी उम्मत दे विच इस तरह की कोई रवायत पाई नहीं जाती ना इहदी कोई कौली दलील है ना फेली दलील है हुण तुहाडे वास्ते माइक फ्री है कुमार साहब तुसीं गल करो मेरे सोने हुण असीं इत्थे इस कौम च रहिंदे आ मैनूं 35 साल होर चले ने मेरे मतलब पहली बीवी दे बच्चे दूसरी दे तीसरी दे किंडर गार्डन तो ही एक बच्चे नूं सिखा दिंदे ने कि मसलन रजाई तक गद्दे तक दा अछाड़ा ला के चढ़ाना डेली मसलन उत्थे किंडर गार्डन जो बच्चे सौंदे ने रजाई जो नवा दोबारा छाड़े नूं चाड़ना तकिए दा छाड़ा चाड़ना गद्दे दा छाड़ा चाड़ना फिर कपड़े बदलने ने फिर सोना है फिर उठ के उन्होंने फिर उंजी ठपना है किंडर गार्डन च बच्चे नू बटन लाना सिखा देंदे ने निके निके बटवे सीने सिखा देंदे ने अपनियां जुतियां नू साफ करना या सारी हर रोज एक एक बच्चे की वारी होंदी है सारी क्लास दियां जुतियां साफ करना ते ओहदे च अमीर है गरीब है किसी दा मसलन किसी ने ना नहीं करनी कि मैं क्यों करा लेकिन मेन मसला है वे कि साड़ी कम्युनिटी च पाकिस्तान किन्ने को करदे ने इंज फिर किंडर गार्डन च लै के ग्राउंड छूले पंजवी तक अस्तानिया ने मास्टर ने बच्चा टॉयलेट कर लैंदा ओरी पोपो पिठ तक धोंदे ने मैं साढ़े जिन्हों असीं इस्लामी माशरा कहने आ ओरे च इन्नी मौत क्यों हो चुकी है ਮੋਗਿਆ ਸਵਾਲ ਤੁਹਾਡਾ ਘੁੰਮਣ ਸਾਹਿਬ ਜੀ ਘੁੰਮਣ ਸਾਹਿਬ ਤੁਸੀਂ ਜਿੰਨੀ ਗੱਲ ਕੀਤੀ ਹੈ ਉਹਦਾ ਮੇਰੀ ਗੱਲ ਨਾਲ ਕੋਈ ਤਲਕ ਨਹੀਂ ਹੈ ਮੈਂ ਕਦੋਂ ਇਨਕਾਰ ਕੀਤਾ ਕਿ ਅਸੀਂ ਆਪਣੇ ਬੱਚਿਆਂ ਨੂੰ ਸਲੀਕਾ ਇਸ਼ਾਰ ਨਾ ਬਣਾਈਏ ਮੈਂ ਤਾਂ ਪਿਆਨਾ ਬੱਚਾ ਪੈਦਾ ਹੁੰਦਾ ਹੈ ਜਿਉਂ ਹੀ ਹੋਸ਼ ਸੰਭਾਲਦਾ ਉਹਨੂੰ ਜਾਚ ਦੱਸਣੀ ਚਾਹੀਦੀ ਹੈ ਪੁੱਤਰ ਆਪਣੀਆਂ ਜੁੱਤੀਆਂ ਵੀ ਤੁਹਾਨੂੰ ਆਪ ਗੰਢਣੀਆਂ ਪੈ ਜਾਣ ਤੂੰ ਗੰਢ ਲੈਣੀ ਅੱਲਾਹ ਦੇ ਨਬੀ ਨੇ ਇਹ ਕੰਮ ਕਰਕੇ ਵਿਖਾਏ ਨੇ ਆਪਣਾ ਬਿਸਤਰਾ ਆਪਣਾ ਸਾਫ ਕਰ ਆਪਣਾ ਕੱਪੜੇ ਸਾਫ ਰੱਖ ਮੇਰੇ ਬੱਚੇ ਮੇਰੇ ਭਾਈ ਦੇ ਬੱਚੇ ਉਹ ਆਪਣੇ ਕੱਪੜੇ ਇਸਤਰੀ ਕਰਦੇ ਨੇ ਉਹ ਮਸ਼ੀਨ 'ਚ ਪਾ ਕੇ ਕੱਪੜੇ ਧੋ ਵੀ ਲੈਂਦੇ ਨੇ ਨਾਸ਼ਤਾ ਵੀ ਤਿਆਰ ਕਰ ਲੈਂਦੇ ਨੇ ਸਾਰੇ ਕੰਮ ਸਿਖਾਉਣੇ ਚਾਹੀਦੇ ਨੇ ਇਹਦੇ ਨਾਲ ਤਾਂ ਕੋਈ ਇਖਤਲਾਫ ਹੀ ਨਹੀਂ ਹੈ ਗੱਲ ਮੈਂ ਇਹ ਕਰ ਰਿਹਾ ਕਿ ਜਦੋਂ ਤੁਸੀਂ ਗੈਰ ਕੌਮ ਦੀ ਬਿਲਾ ਮੁਆਵਜ਼ਾ ਗੰਦਗੀ ਉਠਾਉਂਦੇ ਹੋ ਤੁਸੀਂ ਆਪਣੇ ਬੱਚਿਆਂ ਨੂੰ ਜ਼ਿਹਨੀ ਗੁਲਾਮ ਬਣਾ ਰਹੇ ਹੋ ਇਹ ਮੇਰਾ ਸਵਾਲ ਹੈ ਇਹਨੂੰ ਹੱਲ ਕਰਕੇ ਵਿਖਾਓ ਇਹਨੂੰ ਦੂਰ ਕਰਕੇ ਵਿਖਾਓ ਆਪਣੀ ਸਫਾਈ ਨਾਲ ਮੈਂ ਮੁਤਫਿਕ ਹਾਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਸਾਡੇ ਬੱਚਿਆਂ ਨੂੰ ਸਾਡੀਆਂ ਬੱਚੀਆਂ ਨੂੰ ਸਾਡੀਆਂ ਬੀਵੀਆਂ ਨੂੰ ਘਰ ਸਾਫ਼ ਰੱਖਣਾ ਚਾਹੀਦਾ ਲਿਬਾਸ ਸਾਫ਼ ਰੱਖਣਾ ਚਾਹੀਦਾ ਖਾਣਾ ਪੀਣਾ ਕਿਚਨ ਹਰ ਚੀਜ਼ ਸਾਫ਼ ਰੱਖਣੀ ਚਾਹੀਦੀ ਸਿੱਖਣਾ ਚਾਹੀਦਾ ਇਹ ਤਾਂ ਮੇਰਾ ਸਵਾਲ ਹੀ ਨਹੀਂ ਹੈ ਸੋਹਣਿਓ ਜਿਹੜਾ ਨਵੇਂ ਸਾਲ ਤੇ ਚੁੱਕਦੇ ਨੇ ਲੇਕਿਨ ਉਹਦੇ ਬਾਅਦ ਇਹ ਹੁੰਦਾ ਹੈ ਕਿ ਉਸ ਟਾਈਮ ਅਕਸਰ ਮਸਲ ਨਵੇਂ ਸਾਲ ਤੇ ਤਹਜਦ ਪੜ੍ਹਦੇ ਨੇ ਤਹਜਦ ਤੋਂ ਬਾਅਦ ਇਹ ਸਫਾਈ ਕਰਕੇ ਮਸਾਂ ਇਹ ਨਹੀਂ ਕਿ ਕੱਲੀ ਉੱਥੇ ਸਫਾਈ ਕਰਦੇ ਨੇ ਹਰ ਬੰਦਾ ਆਪਣੇ ਦਰਵਾਜ਼ੇ ਤੋਂ ਮਸਾਂ ਦੋ ਦੋ ਮਸਾਂ ਮੈਂ ਵਾਂ ਮਸਾਂ 30 ਸਾਲ ਤੋਂ ਮੈਂ ਵਾਂ ਆਪਣੇ ਮਕਾਨ ਦੇ ਦਰਵਾਜ਼ੇ ਤੋਂ ਲੈ ਕੇ ਕਈ ਵਾਰੀ ਮੇਰੇ ਇੱਕ ਉੱਧਰ ਵੀ ਬਜ਼ੁਰਗ ਨੇ ਮੈਂ ਉਹਨਾਂ ਦੇ ਦਰਵਾਜ਼ੇ ਅੱਗੇ ਵੀ ਸਫਾਈ ਕਰ ਛੱਡਣਾ ਹੁੰਦਾ ਤੇ ਇਹਦੇ 'ਚ ਕੀ ਮੈਂ ਉਹਨਾਂ ਦਾ ਗੁਲਾਮ ਬਣ ਗਿਆ ਹਾਂਜੀ
ਘੁੰਮਣ ਸਾਹਿਬ ਪਹਿਲੀ ਗੱਲ ਇਹ ਵੇ ਕਿ ਜਿੱਥੇ ਤੁਸੀਂ ਰਹਿੰਦੇ ਹੋ ਜਰਮਨੀ ਰਹਿੰਦੇ ਹੋ ਹਾਂਜੀ ਹਾਂਜੀ ਤੁਹਾਡੇ ਉੱਥੇ ਸਟੱਡ ਕਹਿੰਦੇ ਨੇ ਯੂਨੀਅਨ ਕੌਂਸਲ ਨੂੰ ਹਾਂਜੀ ਸਟੱਡ ਹਾਂਜੀ ਜਿਹੜਾ ਸਟੱਡ ਹੈ ਉਹ ਜਦੋਂ ਤੁਹਾਡੇ ਉੱਥੇ ਮਾਰਸ਼ ਆ ਕੇ ਲੱਗਦਾ ਹੈ ਜਿਹੜਾ ਉਹ ਮਾਰਕੀਟ ਲੱਗਦੀ ਹੈ ਬਾਹਰ ਉਹਨੂੰ ਸਟੱਡ ਹਾਂਜੀ ਨੇ ਲੇਕਿਨ ਉਹ ਯੂਨੀਅਨ ਕੌਂਸਲ ਯੂਨੀਅਨ ਕੌਂਸਲ ਸੁਣੋ ਉਹਦੀ ਮੈਂ ਗੱਲ ਕਰ ਰਿਹਾ ਉਹ ਗੰਦ ਪਾ ਕੇ ਟੁਰ ਜਾਂਦੇ ਨੇ ਤੇ ਯੂਨੀਅਨ ਕੌਂਸਲ ਨੇ ਆਪਣੇ ਜਿਹੜੇ ਬਲਦੀਆ ਰੱਖੇ ਆ ਮਹਿਕਮਾ ਉਹਨਾਂ ਨੂੰ ਟੈਕਸ ਦਿੰਦੇ ਨੇ ਜਿਹੜੇ ਉਹ ਮਾਰਕੀਟ ਲਾਉਂਦੇ ਨੇ ਆ ਕੇ ਦੁਕਾਨਾਂ ਲਾਉਂਦੇ ਨੇ ਉਹਨਾਂ ਨੂੰ ਟੈਕਸ ਪੇ ਕਰਦੇ ਨੇ ਸਾਡੇ ਇੱਥੇ ਕਮੂਨੇ ਕਹਿੰਦੇ ਨੇ ਇਟਾਲੀਅਨ ਚ ਉਹਨੂੰ ਉਹ ਕਮੂਨੇ ਨੂੰ ਟੈਕਸ ਪੇ ਕਰਦੇ ਨੇ ਦੁਕਾਨਦਾਰ ਤੇ ਕਮੂਨੇ ਉਹਨਾਂ ਦੀ ਸਫਾਈ ਉਹਨਾਂ ਦਾ ਗੰਦ ਚੁੱਕਦਾ ਕਮੂਨੇ ਸਟੱਡ ਚੁੱਕਦਾ ਜਦੋਂ ਇਦਾਰੇ ਮੌਜੂਦ ਨੇ ਤੁਸੀਂ ਆਪਣਾ ਦਰਵਾਜ਼ਾ ਸਾਫ ਕਰਦੇ ਹੋ ਗਵਾਂਢੀ ਦਾ ਦਰਵਾਜ਼ਾ ਸਾਫ ਕਰਦੇ ਹੋ ਕੋਈ ਲੌਜਿਕ ਬਣਦੀ ਏ ਗਵਾਂਢੀ ਦਾ ਤੁਹਾਡੇ ਤੇ ਹੂਕ ਨੇ ਕੋਈ ਸੈਂਸ ਬਣਦੀ ਏ ਅੱਲਾ ਦੇ ਨਬੀ ਕੋਲ ਵੀ ਦਲੀਲ ਮਿਲਦੀ ਏ ਸਾਡੀ ਸ਼ਰੀਅਤ ਚ ਵੀ ਦਲੀਲ ਮੌਜੂਦ ਏ ਗਵਾਂਢੀ ਦੇ ਹੂਕ ਨੇ ਤੁਸੀਂ ਉਹਦਾ ਦਰਵਾਜ਼ਾ ਸਾਫ ਕਰੋ ਅਗਰ ਉਹ ਵੀ ਤੁਹਾਡੇ ਨਾਲ ਪਿਆਰ ਕਰੇਗਾ ਇੱਜ਼ਤ ਕਰੇਗਾ ਤੁਹਾਡਾ ਵਕਤ ਆਖੇਗਾ ਇਤਰਾਮ ਕਰੇਗਾ ਤਾਂ ਵੀ ਇਹ ਮੇਰਾ ਦਰਵਾਜ਼ਾ ਨਾਲੀ ਤੱਕ ਸਾਫ ਕਰ ਜਾਂਦਾ ਬੜਾ ਅੱਛਾ ਆਦਮੀ ਮੈਂ ਗੱਲ ਹੀ ਹੋਰ ਕਰ ਰਿਹਾ ਮੈਂ ਗੱਲ ਇਹ ਕਰ ਰਿਹਾ ਕਿ ਅਸੀਂ ਇਹ ਸੋਚ ਨਹੀਂ ਸਕਦੇ ਕਿ ਸਾਡੇ ਬੱਚੇ ਸਵੇਰੇ ਉੱਠ ਕੇ ਕਿਸੇ ਗੈਰ ਕੌਮ ਦੀ ਗੰਦ ਪਾਏ ਨੂੰ ਫਰੀ ਆਫ ਕਾਸਟ ਜਾ ਕੇ ਚੁੱਕਣ ਉਹਨਾਂ ਦੇ ਜ਼ਿਹਨ ਦੇ ਵਿੱਚ ਸੋਚ ਪੈਦਾ ਹੋ ਜਾਏ ਕਿ ਅਸੀਂ ਇਸ ਕੌਮ ਦਾ ਇਹਦੇ ਨਾਲ ਭਲਾਈ ਪੇ ਕਰਨੇ ਆ ਵੀ ਬਦਲੇ ਤੁਹਾਨੂੰ ਕੀ ਦੇ ਰਿਹਾ ਉਹ ਕੁਛ ਵੀ ਨਹੀਂ ਤੁਸੀਂ ਕਿਉਂ ਆਪਣੀ ਸੋਚ ਗੁਲਾਮਾਂ ਨਾਲ ਬਣਾਉਂਦੇ ਪਏ ਹੋ ਸਵਾਲ ਹੈ ਵੀ ਬਦਲੇ ਚ ਤੁਹਾਨੂੰ ਮੇਰਾ ਖਿਆਲ ਪਤਾ ਹੀ ਨਹੀਂ ਕੀ ਕੁਛ ਲੱਭਦਾ ਕੀ ਲੱਭਦਾ ਮੈਨੂੰ ਨਹੀਂ ਪਤਾ ਦੱਸੋ ਕੀ ਕੀ ਕੁਛ ਲੱਭਦਾ ਮਸਲ ਮੈਂ ਕੁਮਨ ਸਾਹਿਬ ਆਵਾਜ਼ ਨਹੀਂ ਆਈ ਮੈਨੂੰ 10 ਸਾਲ 15 ਹੋ ਗਏ ਨਾ ਮੈਂ ਛੱਡ ਦਿੱਤਾ ਇਹਨਾਂ ਦੇ ਨਾਲ ਲੇਕਿਨ ਉਹਦੇ ਤੋਂ ਪਹਿਲੇ ਮਸਲ ਬੁਰਗਾ ਮਾਸਟਰ ਜਿਹੜਾ ਹੈ ਜਿਹੜਾ ਉਹ ਨਾਲ ਨਾਲ ਕਾਫੀ ਵੀ ਦਿੰਦਾ ਹੁੰਦਾ ਸਾਰਿਆਂ ਨੂੰ ਉਹ ਆਪੀ ਬਾਜ਼ਾਰ ਤੇ ਖੁਦ ਨਾਲ ਸ਼ਾਮਲ ਹੁੰਦਾ ਮੇਰ ਮਤਲਬ ਮੇਰੀਆਂ ਪੁਰਾਣੀਆਂ ਮੈਂ ਫੋਟੋ ਕੇ ਲੱਭਾਂਗਾ ਤਾਂ ਦਿਖਾਵਾਂਗਾ ਫਿਰ ਜਿਸ ਸਾਲ ਚ ਜਿੰਨੀ ਵਾਰੀ ਕੰਮ ਪੈਂਦਾ ਕੋਈ ਵੀ ਅਦਾਰਾ ਕੰਮ ਨਹੀਂ ਸਿੱਧਾ ਡਾਬ ਮੇਅਰ ਤੋਂ ਪੁੱਛ ਲਓ ਤੇ ਲਾਣਾ ਵਾ ਉਸੇ ਵੇਲੇ ਉੱਠ ਕੇ ਸਫਾਈ ਤੌਰ ਪੈਂਦਾ ਕੱਲ੍ਹ ਕੋਈ ਵੀ ਹਿਸਾਬ ਦਾ ਬੈਠਾ ਸਮਝ ਰਹੇ ਮੇਰੀ ਗੱਲ ਥੋੜੀ ਬਹੁਤੀ ਆਵਾਜ਼ ਆਈ ਹੈ ਤੇ ਅੱਧੀ ਪਛਾਤੀ ਸਮਝ ਵੀ ਆਈ ਹੈ ਕੀ ਕਹਿਣਾ ਚਾਹੁੰਦੇ ਹੋ ਕਿ ਮੇਅਰ ਜਿਹੜਾ ਹੈ ਉਹ ਨਾਲ ਹੁੰਦਾ ਹੈ ਉਹਦੇ ਦਿਲ ਚ ਹੁੰਦਾ ਹੈ ਕਿ ਇਹ ਜਿਹੜੀ ਆਰਗੇਨਾਈਜੇਸ਼ਨ ਇਸ ਆਰਗੇਨਾਈਜੇਸ਼ਨ ਸੁਭਾ ਉਸ ਦਾ ਮੇਅਰ ਵੀ ਨਾਲ ਹੀ ਹੁੰਦਾ ਅਖਬਾਰੀ ਨੁਮਾਇੰਦੇ ਵੀ ਹੁੰਦੇ ਨੇ ਜਦੋਂ ਇਹ ਸਫਾਈ ਕਰਦੇ ਤੁਸੀਂ ਇਹ ਕਹਿਣਾ ਚਾਹੁੰਦੇ ਹੋ ਕਿ ਥੋੜੀ ਦੇਰ ਬਾਅਦ ਫਿਰ ਕਾਬਾ ਤੋਂ ਵਿਚਾਰ ਦਫਤਰ ਦਾ ਨੈਟ ਦੀ ਪ੍ਰੋਬਲਮ ਨੈਟ ਦੀ ਦੋਏ ਮੈਂ ਥੋੜੀ ਦੇਰ ਬਾਅਦ ਹਾਜ਼ਰ ਹੋਣਾ ਤੁਹਾਡੀ ਕੋਲ ਠੀਕ ਹੈ ਬੜਾ ਆਪਣਾ ਕਮਨ ਸਾਹਿਬ ਕੋਈ ਮਸਲਾ ਅੱਲਾਹ ਮੈਂ ਪਿਆਂ ਦੱਸਾਂ ਇਹ ਜ਼ਰੂਰਤ ਦੀ ਬਜਾਏ ਨਾ ਸਿਰਫ ਸ਼ੋਅ ਆਫ ਹੈ ਜਿਆਦਾ ਸ਼ੋਅ ਆਫ ਹੈ ਇੱਕ ਆਪਣਾ ਇਮੇਜ ਸਾਫ ਇਮੇਜ ਬਣਾਉਣ ਵਾਸਤੇ ਸਿਰਫ ਅਦਰਵਾਈਜ਼ ਤੇ ਉਹ ਜਿੰਨੇ ਬੰਦੇ ਲੱਗੇ ਹੁੰਦੇ ਨੇ ਉਹਨਾਂ ਦੀ ਬਜਾਏ ਇੱਕ ਮਸ਼ੀਨ ਆ ਕੇ ਉਹ ਕੰਮ 15 ਮਿੰਟ ਮੰਗਾ ਸਕਦੀ ਜਿਹੜਾ ਇਹ ਸਾਰੇ ਰਲ ਕੇ ਕਰਦੇ ਆ ਉਹਨਾਂ ਕੋਲ ਮਸ਼ੀਨਾਂ ਮੌਜੂਦ ਹੁੰਦੀਆਂ ਨੇ ਜਿਸ ਤਰ੍ਹਾਂ ਦਾ ਇੱਕ ਜੈਲੀ ਨਾਰਾ ਬਣਾਇਆ ਨਾ ਲਵ ਫਾਰ ਆਲ ਹੇਟਡ ਫਾਰ ਨਨ ਇਸ ਤਰ੍ਹਾਂ ਦੇ ਇੱਕ ਸ਼ੋਅ ਆਫ ਕਰਨ ਵਾਸਤੇ ਕਿਸੇ ਬੰਦੇ ਨੇ ਤਕਲੀਫ ਕਰਨੀ ਸ਼ੁਰੂ ਕਰਦੇ ਨੇ ਵੇਖੋ ਉਹਨਾਂ ਦੀ ਕਿੰਨਾ ਜ਼ੁਲਮ ਹੋਏਗਾ ਪਾਕਿਸਤਾਨ
ਮਤਲਬ ਇਹਨਾਂ ਦੀ ਕੁਟੀ ਸ਼ਾਮਲ ਹੈ ਜਿਵੇਂ ਕੀ ਹੁੰਦੇ ਨੇ ਰੁਸ ਰੁਸ ਕੇ ਬਹਿਣਾ ਤੇ ਉਹਨੇ ਆਖਿਆ ਬਾਈ